कर्म भूमि मेर केते केते धूप उपदेश केते इंद चंद सूर केते केते मंडल देश केते सिद्ध बुद्ध नाथ केते केते देवी वेश केते देव दानव मुंड केते केते देव दानव मुन केते केते मंडल देश केते रतन समुंद केते देव दानव मुन केते समुंद केतिया खानी केतिया बानी केते पात नरिंद केतिया सुरती सेवक केते नानक अंत नाते नानक अंत नयंत धर्म खंड का एहो धर्म धर्म खंड का एहो धर्म ज्ञान खंड का ज्ञान खंड का आखो कर्म ज्ञान खंड का आखो कर्म धर्म खंड का एहो धर्म धर्म खंड का एहो धर्म धर्म खंड का एहो धर्म कर्मी कर्मी एहो विचार एहो धर्म सच्चा आप सच्चा दरबार कच पकाई ओथे पाए ए हो धर्म पिछली पौड़ी विच ते इस पौड़ी विच आपसी डूंगा रिश्ता है एहो कारण है धर्मखंड की गल पिछली पौड़ी विच शुरू हुई है पर इस पौड़ी दे आरंभ की लाइन भी धर्मखंड विच आ गई हालांकि अगे गल ज्ञानखंड की शुरू होंदी है पर पहली लाइन विच हैडिंग धर्मखंड दा आ गया हालांकि पिछली पौड़ी धर्मखंड दी सी
संसार अंदर उत्तम ते नीच पैदा हो गए, लड़ी जोड़ना चाहना प्रभु ने नहीं पैदा किते, उन्हें वस्तु पैदा कीती, उन्हें वर्तों बदल गए। जिवें मैं रात अर्ज कीती सी, रब ने पानी पैदा किया, ना वो उत्तम है ना वो नीच। रब ने पानी पैदा किया, ना वो अमृत है ना वो शराब है, पर किसे ने उत्तम ने उत्तमता दे प्रतीक ने बाटे विच पानी पाया ते अमृत बना दिता, किसी ने लाहन विच पानी पाया ते शराब बना दिती। उथे आके पानी उत्तम ते नीच हो गया, रब ने नहीं बनाया। इसलिए दो तुकां दा आमो सामना निर्माण जिहड़ा है ओ साडे नाल नाल तुर रहा है। इस व्याख्या विच एक पासे ए कि नानक उत्तम नीच ना कोए, उनकी किरत विच कोई नहीं। दूजे पासे मुकाबलतन उत्तम से दार उत्तम कही है, नीच कर्म बैरोए, कोई उत्तम भी है कोई नीच भी है। हुण धर्मखंड विच इस गल दा मसला आया सी कि उस उत्तम ते नीच नूं परखण लई फैसला करन लई उंदे लई टिकाना वख वख निश्चित करन लई जिहड़ी अदालत जिहड़ी संसार दी जुडिशरी कायम होई मेरे प्रभु वल्लों इस ब्रह्मंड विच, उस विभाग का नाम धर्मखंड रखिया गया। धर्म का काम है उत्थे जिहड़े उत्तम ने उन्हां वख कर लवे, जिहड़े नीच ने उन्हां वख कर लवे, पछाण लवे। तुकाई सी लिखनावें धर्म बहालिया, उत्थे सच्चे ही सच निबड़े, चुन वख कढे जज बालिया। उत्थे उत्तम ते नीच दा फैसला हुंदा, ओ है धर्म विभाग, धर्म हिस्सा, धर्म खंड। उत्थे कर्मी कर्मी होए विचार है, सच्चा आप सच्चा दरबार है। जिथे सोन पंच परवान है, नदरी कर्म पवे निशान है। जिहड़े उत्तम पंच परवान ने, जिहड़े इन्हां दीआं फाइलां दसदीआं ने पड़चोलन तो बाद कि ये उत्तम ने उन्हें प्रवान चढ़ते हैं, उन्होंने नदरे मेर की निशानदेही होंगी है। उत्थे कच्चे ते पक्के दोहां का पता लग जाता है। कच पकाई उत्थे पाए, नानक गया जापे जाए। हुण मसला ये आ गया कि धर्म की जुडिशरी कोल, धर्म के विभाग कोल परखण लई टूल की है, साधन की है, म्यार की है। जे किसी की ड्यूटी ला दियो परखण की, पड़चोल करन दी, साधन कोल कोई ना होवे, धर्मखंड की ड्यूटी सी। काम है सच बोलना, जिहड़े उत्तम ने उन्हां नूं सच्चाई दृढ़ता नाल उत्तम कहना, जिहड़े नीच ने उन्हां नूं बिना डर तो बिना खौफ तो दृढ़ता नाल नीच कहना। हंस से हंसा, बग से बग्गा, जिहड़े हंस ने उन्हां नूं हंसा कहना, जिहड़े बगले ने उन्हां नूं बगला कहना। पर हंस ते बगले नूं वख-वख करन लई कोई विचार चाहीदी है, क्योंकि गल नाल फिर विचार दी आ गई। हंस से हंसा, बग से बग्गा, घट घट करे
ਵਿਚਾਰ ਜੀਓ। ਉਹ ਵਿਚਾਰ ਨਾਲ ਫੈਸਲਾ ਕਰਦਾ ਹੰਸ ਕਿਹੜਾ ਹੈ ਬਗਲਾ ਕਿਹੜਾ। ਹਾਂ, ਉਹਦੀ ਦ੍ਰਿੜਤਾ ਇਹ ਹੈ ਕਿ ਫੈਸਲੇ ਨੂੰ ਸੁਣਾਉਣ ਲੱਗਿਆਂ ਸੰਕੋਚ ਨਹੀਂ ਕਰਦਾ, ਫੈਸਲਾ ਲਾਗੂ ਕਰਨ ਲੱਗਿਆਂ ਉਹਦੇ ਵਿੱਚ ਇੰਨੀ ਦ੍ਰਿੜਤਾ ਹੈ, ਨਾ ਕਿਸੇ ਦਾ ਲਿਹਾਜ਼ ਕਰਦਾ, ਨਾ ਕਿਸੇ ਕੋਲੋਂ ਡਰਦਾ। ਧਰਮ ਹੈ ਸੱਚ, ਨਾ ਕਿਸੇ ਕੋਲੋਂ ਡਰਦਾ ਨਾ ਲਿਹਾਜ਼ ਕਰਦਾ। ਗੁਰੂ ਸਾਹਿਬ ਨੇ ਬਾਣੀ ਵਿੱਚ ਰੱਖ ਦਿੱਤਾ, ਕਹਿਣ ਲੱਗੇ ਸੋ ਡਰੇ ਜੋ ਪਾਪ ਕਮਾਉਂਦਾ ਧਰਮੀ, ਜਿਹਦੇ ਕੋਲ ਧਰਮ ਹੈ, ਧਰਮੀ ਵਿਗਸੇਤ ਉਹ ਖੁਸ਼ ਹੈ। ਇਸ ਲਈ ਧਰਮ ਨੂੰ ਦ੍ਰਿੜਤਾ ਨਾਲ ਫੈਸਲਾ ਸੁਣਾਉਣ ਲਈ ਨਿਸ਼ਚਿਤ ਕੀਤਾ, ਇੱਕ ਜੁਡੀਸ਼ਰੀ ਕਾਇਮ ਕੀਤੀ, ਇੱਕ ਅਦਾਲਤ ਕਾਇਮ ਕੀਤੀ। ਜਦੋਂ ਵੇਖਿਆ ਸੰਸਾਰ ਅੰਦਰ ਉੱਤਮ ਅਤੇ ਨੀਚ ਪੈਦਾ ਹੋ ਰਹੇ ਨੇ, ਇਹਨਾਂ ਦਾ ਫੈਸਲਾ ਕੌਣ ਕਰੇ, ਕਰ ਦਿੱਤਾ। ਪਰ ਉਸ ਫੈਸਲਾ ਸੁਣਾਉਣ ਤੋਂ ਪਹਿਲਾਂ ਉਸ ਅਦਾਲਤ ਨੇ ਕਿਸ ਆਧਾਰ 'ਤੇ ਉੱਤਮ ਅਤੇ ਨੀਚ ਦੀ ਪੜਚੋਲ ਕਰਨੀ, ਲਓ ਇੱਥੇ ਗਿਆਨ ਦੀ ਲੋੜ ਪੈ ਗਈ। ਗਿਆਨ ਖੰਡ ਧਰਮ ਖੰਡ ਨਾਲ ਕਿਵੇਂ ਜੁੜ ਗਿਆ, ਇਹਨਾਂ ਦਾ ਆਪਸੀ ਸੰਬੰਧ ਜੇ ਆਪਸੀ ਰਿਸ਼ਤੇ ਨੇ, ਇਹ ਐਵੇਂ ਨਹੀਂ ਚਾਰੇ ਪੌੜੀਆਂ ਇਕੱਠੀਆਂ ਕਰ ਦਿੱਤੀਆਂ। ਸ੍ਰੀ ਜਪਜੀ ਸਾਹਿਬ ਨੂੰ ਸਮਝਣ ਲਈ ਸਾਨੂੰ ਸ਼ਬਦਾਵਲੀ ਦਾ ਸੰਬੰਧ ਜ਼ਰੂਰ ਸਮਝਣਾ ਪਏਗਾ। ਧਰਮ ਖੰਡ ਦੇ ਅਗਲੇ ਪਾਸੇ ਨਾਲ ਹੀ ਗਿਆਨ ਖੰਡ ਲੈ ਆਉਂਦਾ। ਧਰਮ ਨੇ ਕੋਈ ਫੈਸਲਾ ਸੁਣਾਉਣਾ, ਕਿਸ ਆਧਾਰ 'ਤੇ ਸੁਣਾਉਣਾ, ਉਹਨੂੰ ਪਤਾ ਹੋਣਾ ਚਾਹੀਦਾ। ਨਹੀਂ ਤਾਂ ਐਸਾ ਵੀ ਤਾਂ ਹੋ ਸਕਦਾ ਅੱਜ ਦੇ ਯੁੱਗ ਮੁਤਾਬਕ ਧਰਮ 'ਤੇ ਹੋਵੇ ਪਰ ਗਿਆਨ ਹੀ ਨਹੀਂ ਹੋਵੇ, ਐਸਾ ਵੀ ਹੈ। ਧਰਮ ਹੈ, ਮਨੁੱਖ ਧਰਮ ਕਮਾਈ ਜਾਂਦਾ, ਸਮਝਦਾ ਮੈਂ ਧਰਮੀ ਹਾਂ, ਪਰ ਪਤਾ ਕੋਈ ਨਹੀਂ ਧਰਮ ਕੀ ਹੁੰਦਾ। ਗੁਰੂ ਨੇ ਬਾਣੀ ਵਿੱਚ ਆਖ ਦਿੱਤਾ ਗਿਆਨ ਹੀ ਨਹੀਂ ਅਗਿਆਨ ਪੂਜਾ, ਪੂਜਾ ਵੀ ਕਰੀ ਜਾਂਦਾ, ਪਾਠ ਵੀ ਕਰੀ ਜਾਂਦਾ, ਅਖੰਡ ਪਾਠ ਵੀ ਕਰਾਈ ਜਾਂਦਾ, ਲੜੀਆਂ ਵੀ ਚਲਾਈ ਜਾਂਦਾ, ਰਹਿਣ ਸਵਾਈਆਂ ਵੀ ਕਰੀ ਜਾਂਦਾ, ਪਰ ਕੀ ਕਰੀ ਜਾਣਾ, ਕੀ ਹੋ ਗਿਆ, ਸਾਰੀ ਰਾਤ ਕੀ ਪੜਿਆ ਗਿਆ, ਉਹਦਾ ਕੀ ਮਤਲਬ, ਕੋਈ ਮਕਸਦ ਨਹੀਂ, ਗਿਆਨ ਹੀ ਨਹੀਂ। ਧਰਮ ਕਰੀ ਜਾਂਦਾ, ਗੁਰੂ ਨੇ ਬਾਣੀ ਵਿੱਚ ਇਵੇਂ ਨਹੀਂ ਆਖ ਦਿੱਤਾ, ਕਹਿਣ ਲੱਗੇ ਦੇਸ਼ ਦਾ ਕੀ ਆ, ਪੜ੍ਹ ਪੁਸਤਕ ਸੰਧਿਆ ਬਾਦੰ ਸਿਲ ਪੂਜਿਸ ਬਗਲ ਸਮਾਧੰ ਮੁੱਖ ਝੂਠ ਬੇ ਭੁੱਖਣ ਸਾਰੰ ਤ੍ਰੈਪਾਲ ਤਿਹਾਲ ਵਿਚਾਰੰ ਗਲ ਮਾਲਾ ਤਿਲਕ ਲਿਲਾਟੰ ਦੁਇ ਦੋਤੀ ਬਸਤਰ ਕਪਾਟੰ ਜੇ ਜਾਣਸ ਬਰਮੰ ਕਰਮੰ ਸਭ ਫੋਕਟ ਨਿਸ਼ਚੋ ਕਰਨਾ। ਜਿਹਨੂੰ ਮੈਂ ਬਰਮੰ ਦਾ ਕਰਮ ਸਮਝਦਾ ਸਾਂ ਵੀ ਇਹ ਰੱਬ ਦਾ ਕੰਮ ਕਰ ਰਿਹਾ, ਉਹ ਤਾਂ ਸਭ ਫੋਕਟ ਹੀ ਨਿਕਲਿਆ। ਜੇ ਜਾਣਸ ਬਰਮੰ ਕਰਮੰ ਸਭ ਫੋਕਟ ਨਿਸ਼ਚੋ ਕਰਨਾ। ਐਵੇਂ ਨਹੀਂ ਗੁਰੂ ਨੇ ਆਖ ਦਿੱਤਾ ਧਰਮੀ ਧਰਮ ਕਰੇ ਗਵਾਵੇ ਮੰਗੇ ਮੋਖ ਦੁਆਰ ਜਤੀ ਸਦਾਵੇ ਜੁਗਤ ਨਾ ਜਾਣੇ ਛੱਡ ਬਹੇ ਘਰ ਬਾਰ। ਹੁਣ ਇੱਥੇ ਜ਼ਰੂਰਤ ਸੀ ਧਰਮ ਨੂੰ ਗਿਆਨ ਦੀ, ਗੁਰੂ ਨੇ ਫੈਸਲਾ ਦੇ ਦਿੱਤਾ ਬਾਣੀ ਵਿੱਚ, ਕਹਿਣ ਲੱਗੇ ਜਹਾਂ ਗਿਆਨ ਜਹਾਂ ਗਿਆਨ ਤੇ ਧਰਮ ਹੈ। ਲਓ ਇਹ ਉਹ ਧਰਮ ਖੰਡ ਤੇ ਗਿਆਨ ਖੰਡ ਆਪਸ ਵਿੱਚ ਜੁੜ ਗਏ, ਨਹੀਂ ਤੇ ਬਿਨਾਂ ਗਿਆਨ ਦੇ ਧਰਮ ਨਹੀਂ ਹੋ ਸਕਦਾ। ਅਜੋਕਾ ਦੁਖਾਂਤ ਕੀ, ਮਨੁੱਖ ਧਰਮ ਕਰਮ ਕਰੀ ਜਾਂਦਾ ਆਪਣੇ ਵੱਲੋਂ, ਦਿਨ ਰਾਤ ਕਰੀ ਜਾਂਦਾ, ਪਰ ਗਿਆਨ ਹੀ ਨਹੀਂ ਹੋ ਕੇ ਕਰੀ ਜਾਂਦਾ। ਉਹਦੇ ਵਿੱਚ ਡਿਸਿਪਲਿਨ, ਕੋਈ ਧਰਮ ਤਾਂ ਇੱਕ ਡਿਸਿਪਲਿਨ ਹੈ। ਗੁਰੂ ਨੇ ਬਾਣੀ ਅੰਦਰ ਜਿਹੜੀ ਪੌੜੀ ਦਾ ਗਿਆਨ ਖੰਡ ਦੀ ਪੌੜੀ ਦਾ ਸਰਵੇਖਣ ਕੀਤਾ ਨਾ, ਬੜੇ ਖੂਬਸੂਰਤ ਢੰਗ ਨਾਲ ਕਹਿੰਦੇ ਨੇ ਗਿਆਨ ਖੰਡ ਵਿੱਚ ਜਦੋਂ ਮੈਂ ਪੈਰ ਧਰਿਆ ਤੇ ਮੈਂ ਕਰਮ ਦੀ ਪੜਚੋਲ ਕਰਨੀ ਸੀ, ਕਿਉਂਕਿ ਗਿਆਨ ਨੇ ਕਰਮ ਦੀ ਪੜਚੋਲ ਕਰਨੀ ਸੀ। ਆ ਜਿਹੜਾ ਆਖ ਦਿੱਤਾ ਨਾ ਕਿ ਸੱਤੀ ਪਹਿਰੀ ਸੱਤ ਭਲਾ ਬਹੀਏ ਪੜਿਆ ਪਾਸ, ਪੜਿਆ ਪਾਸ ਕੀ ਹੈ, ਗਿਆਨੀਆਂ ਪਾਸ, ਜਿਹਨਾਂ ਨੂੰ ਪਤਾ ਹੋਵੇ ਤੇ ਉੱਥੇ ਬਹਿ ਕੇ ਕੀ ਕਰੀਏ, ਉੱਥੇ ਪਾਪ ਪੁੰਨ ਵਿਚਾਰੀਏ, ਉੱਤਮ ਤੇ ਨੀਚ ਦਾ ਪਤਾ ਕਰੀਏ।
ਨਹੀਂ ਅੰਦਰ ਹਰ ਇੱਕ ਚੀਜ਼ ਦਾ ਜਵਾਬ ਮਿਲਦਾ। ਗੁਰੂ ਕਹਿਣ ਲੱਗੇ ਸੱਤੀ ਪਹਿਰੀ ਸੱਤ ਭਲਾ ਬਈਏ ਪੜ੍ਹਿਆ ਪਾਸ ਉੱਥੇ ਪਾਪ ਪੁੰਨ ਵਿਚਾਰੀਏ। ਪਤਾ ਲੱਗੇ ਉੱਤਮ ਸੇਕ ਦਰ ਉੱਤਮ ਕਹੀਏ ਨੀਚ ਕਰਮ ਬਹਿਰੋ, ਪਾਪ ਅਤੇ ਪੁੰਨ ਦਾ, ਪਾਪੀ ਅਤੇ ਪੁੰਨੀ ਦੀ ਵਿਚਾਰ ਹੋਵੇ। ਬਈਏ ਪੜ੍ਹਿਆ ਪਾਸ, ਪਰ ਕਹਿਣ ਲੱਗੇ ਨਾਲ ਇਹ ਵੀ ਮੈਂ ਕਹਿਣ ਦੇਖਣਾ ਚਾਹੁੰਦਾ, ਐਸਾ ਵੀ ਹੋ ਸਕਦਾ ਪੜ੍ਹਿਆ ਮੂਰਖ ਆਖੀਏ ਜਿਸ ਲੱਭ ਲੋਭ ਅਹੰਕਾਰ। ਇਸ ਲਈ ਗਿਆਨ ਦੀ ਜ਼ਰੂਰਤ ਹੈ। ਬਿਨਾਂ ਗਿਆਨ ਦੇ ਕਮਾਇਆ ਹੋਇਆ ਧਰਮ ਉਹ ਕਿਸੇ ਮੰਜ਼ਿਲ 'ਤੇ ਲੈ ਕੇ ਨਹੀਂ ਪੁੱਜਦਾ। ਇਉਂ ਹੀ ਹੈ ਜਿਵੇਂ ਮਨੁੱਖ ਦੇਖਦਾ, ਗੁਰੂ ਨੇ ਬਾਣੀ ਵਿੱਚ ਵੀ ਆਖ ਦਿੱਤਾ, ਜਿਹੜਾ ਕੋਹਲੂ ਅੱਗੇ ਜੋੜਿਆ ਹੋਇਆ ਬੈਲ ਹੈ ਨਾ, ਉਹਦੀਆਂ ਅੱਖਾਂ ਉੱਤੇ ਤੇਲੀ ਖੋਪੇ ਬਣ ਰਹਿੰਦਾ ਹੈ। ਮੈਂ ਇੱਕ ਵਾਰ ਕੀਤੀ ਸੀ ਉਹਦੇ ਕੋਲੋਂ, ਕੋਈ ਪੁੱਛੇ ਵੀ ਇਹ ਖੋਪੇ ਕਿਉਂ ਬਣਨਾ, ਉਹ ਕਹਿੰਦਾ ਮੈਂ ਇਸ ਲਈ ਬਣਨਾ ਕਿ ਜਦੋਂ ਮੈਂ ਸਵੇਰੇ ਇਹਨੂੰ ਤੋਰਦਾ ਨਾ, ਤੇ ਜੇ ਖੋਪੇ ਨਾ ਬਣਨੇ ਹੋਣ ਤੇ ਮੈਂ ਪਿੱਛੇ ਹਟ ਜਾਵਾਂ। ਇਹ ਸਮਝਦਾ ਮਾਲਕ ਦੀ ਸੋਟੀ ਦਾ ਹੁਣ ਡਰ ਕੋਈ ਨਹੀਂ ਰਿਹਾ, ਚਲਾ ਗਿਆ, ਖਲੋ ਜਾਂਦਾ ਤੇ ਖੋਪੇ ਬੰਨ ਦਿੰਦਾ। ਇਹਨੂੰ ਪਤਾ ਹੀ ਨਹੀਂ ਲੱਗਦਾ ਮੈਨੂੰ ਕੋਈ ਚਲਾਉਣ ਵਾਲਾ ਹੈ ਕਿ ਨਹੀਂ, ਇੱਕ ਵਾਰੀ ਚਲਾ ਦੇ, ਇਹ ਸਮਝਦਾ ਮੇਰੇ ਮਗਰ ਮਗਰ ਤੁਰਿਆ ਹੀ ਆਉਂਦਾ। ਤੇ ਸਾਰਾ ਦਿਨ ਇਹ ਚੱਲਦਾ ਰਹਿੰਦਾ, ਸਮਝਦਾ ਮੈਂ ਬੜੀ ਮੰਜ਼ਿਲ ਮਾਰ ਲਈ, ਪਤਾ ਨਹੀਂ ਕਿਤੇ ਦਾ ਕਿੱਥੇ ਪਹੁੰਚ ਗਿਆ ਹੋਵਾਂਗਾ, ਪਰ ਜਦੋਂ ਸ਼ਾਮਾਂ ਨੂੰ ਮੈਂ ਅੱਖਾਂ ਤੋਂ ਖੋਪੇ ਖੋਲਣਾ, ਇਹ ਵੇਖਦਾ ਜਿੱਥੋਂ ਚੱਲਿਆ ਸਾ ਉੱਥੇ ਹੀ ਖਲੋਤਾ। ਮਨੁੱਖ ਦੀ ਹਾਲਤ ਵੀ ਹੋਵੇ, ਅਗਿਆਨਤਾ ਦੇ ਖੋਪੇ ਬੰਨ ਲੈਣੇ ਨੇ, ਸੂਝ ਨਹੀਂ, ਸਫ਼ਰ ਕਰੀ ਜਾਂਦਾ, ਧਰਮ ਦੇ ਖੇਤਰ ਵਿੱਚ ਵੀ ਕਰੀ ਜਾਂਦਾ, ਸਮਝਦਾ ਮੈਂ ਬਹੁਤ ਅੱਗੇ ਪਹੁੰਚ ਗਿਆ, ਬਹੁਤ ਅੱਗੇ ਪਹੁੰਚ ਗਿਆ। ਜਿਸ ਦਿਨ ਇਹਨੂੰ ਗਿਆਨ ਹੋਇਆ, ਜਿਸ ਦਿਨ ਇਹਦੀਆਂ ਅੱਖਾਂ ਖੁੱਲੀਆਂ ਨੇ, ਵੇਖਣਾ ਸਾਰਾ ਜੀਵਨ ਬੀਤ ਗਿਆ, ਉੱਥੇ ਦਾ ਉੱਥੇ ਹੀ ਖਲੋਤਾ। ਪਿਛਲੀ ਪੌੜੀ ਵਿੱਚ ਆਇਆ ਸੀ ਇਹ ਤਰ੍ਹਾਂ ਪਥ ਪੌੜੀਆਂ ਵਿੱਚ, ਇਹ ਤਾਂ ਪੌੜੀਆਂ ਦਾ ਰਸਤਾ ਹੈ, ਤੇ ਪੌੜੀਆਂ ਦਾ ਰਸਤਾ ਤਾਂ ਇਹ ਮੰਗ ਕਰਦਾ ਹੈ ਕਿ ਪਹਿਲੇ ਸਟੈਪ ਨਾਲੋਂ ਦੂਜਾ ਸਟੈਪ ਉੱਚਾ ਹੈ। ਪਲੇਨ ਰਸਤਾ ਨਹੀਂ ਇਹ, ਰਾਹ ਜਿਹੜਾ ਪਲੇਨ ਨੇ, ਇਹ ਤਰ੍ਹਾਂ ਹੈ ਪਥ ਪੌੜੀ, ਇੱਥੇ ਪੌੜੀਆਂ ਨੇ, ਤੇ ਪੌੜੀਆਂ ਪਲੇਨ ਰਸਤਾ ਨਹੀਂ ਹੁੰਦਾ। ਪਲੇਨ ਰਸਤਾ ਤੇ 10 ਮੀਲ ਸਫ਼ਰ ਕਰ ਲਓ, ਉਸੇ ਸਤਾ ਤੇ ਖਲੋਤਾ, ਉਚਾਈ ਤੇ ਉਹੀ ਹੈ ਨਾ, ਪਰ ਪੌੜੀਆਂ ਤੇ ਹਰ ਕਦਮ ਤੇ ਪਹਿਲੇ ਨਾਲੋਂ ਉੱਚਾ ਉੱਠਦਾ ਦੇਖਣਾ ਚਾਹੁੰਦੀਆਂ ਨੇ। ਜੇ ਤੇਰਾ ਜੀਵਨ ਦਾ ਹਰ ਕਦਮ, ਧਰਮ ਦਾ ਹਰ ਕਦਮ ਤੇਰੇ ਜੀਵਨ ਦੀ ਅਵਸਥਾ ਨੂੰ ਉੱਚਾ ਨਹੀਂ ਉਠਾਉਂਦਾ, ਤੇ ਤੂੰ ਸਮਝ ਲਈ ਤੂੰ ਇਹ ਪੌੜੀਆਂ ਨਹੀਂ ਚੜ ਰਿਹਾ। ਉਹਦਾ ਤਾਂ ਹਰ ਸਟੈਪ, ਹਰ ਕਦਮ ਜਿਹੜਾ ਪਹਿਲੇ ਤੋਂ ਉੱਚਾ ਹੈ। ਤੂੰ ਮਿਹਨਤ ਕਰ ਰਿਹਾ ਸਾ, ਮਨੁੱਖ ਉੱਥੇ ਉਸ ਖੋਪਿਆਂ ਵਾਲੇ ਬੈਲ ਵਾਂਗੂ ਉੱਥੇ ਦਾ ਉੱਥੇ ਖੜਾ, ਕਿਉਂ ਖੜਾ, ਜੋ ਕਿ ਗਿਆਨ ਹੀ ਨਹੀਂ। ਧਰਮ ਹੈ, ਧਰਮ ਹੈ, ਪਰ ਗਿਆਨ ਕੋਈ ਨਹੀਂ। ਗੁਰੂ ਕਹਿੰਦੇ ਨੇ ਮੈਂ ਬੜੀ ਲੰਬੀ ਲਿਸਟ ਵੇਖੀ, ਜਦੋਂ ਮੈਂ ਵੇਖਿਆ ਕਰਮ ਖੇਤਰ ਵਿੱਚ, ਸਾਰਾ ਬ੍ਰਹਿਮੰਡੀ ਕਰਮ ਖੇਤਰ ਹੈ, ਹਰ ਇੱਕ ਸ਼ਕਤੀ, ਹਰ ਇੱਕ ਵਸਤੂ, ਹਰ ਇੱਕ ਦੇਵੀ ਦੇਵਤਾ, ਹਰ ਕੋਈ ਆਪਣੇ ਦਿੱਤੇ ਹੋਏ ਕੰਮ ਨੂੰ, ਜੋ ਕੰਮ ਉਹਨੂੰ ਸੌਂਪਿਆ ਗਿਆ, ਉਹਨੂੰ ਡਿਸਿਪਲਿਨ ਨਾਲ ਕਰੀ ਜਾਂਦਾ, ਉਸੇ ਅਸੂਲ ਅਨੁਸਾਰ ਭੇਜੇ ਹੋਏ ਦੇਵੀ ਦੇਵਤੇ ਵੀ ਆਏ ਜਾ ਰਹੇ ਨੇ, ਅਵਤਾਰ ਆਉਂਦੇ ਨੇ ਚਲੇ ਜਾਂਦੇ ਨੇ, ਪਵਨ ਹੈ, ਪਾਣੀ ਹੈ, ਹਰ ਕੋਈ ਆਪਣੇ ਕਰਮ ਖੇਤਰ ਵਿੱਚ ਕਰਮ ਕਰੀ ਜਾਂਦਾ। ਲਓ ਆਹ ਇੱਕ ਲਿਸਟ ਇਹ, ਜਦੋਂ ਗਿਆਨ ਖੰਡ ਵਿੱਚ ਮਨੁੱਖ ਪੜਚੋਲ ਕਰਦਾ ਨਾ, ਗੁਰੂ ਕਹਿੰਦੇ ਨੇ ਮੈਂ ਦੇਖਦਾ ਕੀ ਹਾਂ, ਸਾਰਾ ਬ੍ਰਹਿਮੰਡ ਆਪਣੇ ਆਪਣੇ ਆਹਰ ਲੱਗਾ ਹੋਇਆ, ਕਿਤੇ ਪਵਨ ਪਾਣੀ ਬਸੰਤਰ, ਕਿਤੇ ਕਾਣ ਮਹੇਸ਼, ਕਿਤੇ ਬ੍ਰਹਮੇ ਘੜਤ ਘੜੀਏ, ਬ੍ਰਹਮਾ ਆਪਣੀ ਥਾਵੇਂ ਘੜਤ ਘੜੀ ਜਾਂਦਾ, ਅਨੇਕਾਂ ਤਰ੍ਹਾਂ ਦੇ ਰੂਪ ਰੰਗ ਅਤੇ ਵੇਸ਼ ਬਣਾਈ ਜਾਂਦਾ। ਬੜੀ ਲੰਬੀ ਲਿਸਟ ਹੈ, ਕੀਤੀ ਆ ਕਰਮ ਭੂਮੀ। ਹੁਣ ਇੱਥੇ ਰੁਕ ਲੈ, ਕਰਮ ਭੂਮੀ ਇਹ ਸੰਸਾਰਕ ਧਰਤੀ ਨਹੀਂ, ਕਰਮ ਭੂਮੀ ਦਾ ਅਰਥ ਹੈ ਜੀਵਨ। ਆਪਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਪੜ੍ਹਨੇ ਹਾਂ, ਉੱਥੇ ਸਤਿਗੁਰੂ ਆਖਦੇ ਨੇ ਕਰਮ ਭੂਮ ਮੈਂ ਬੋਵੋ ਨਾਮ, ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਕਰਮ ਭੂਮ ਮੈਂ ਬੋਵੋ ਨਾਮ।
ਹੁਣ ਨਾਮ ਹਨ ਗੁਣ, ਨਿਰਭੈਤਾ, ਨਿਰਵੈਰਤਾ, ਸਮਦ੍ਰਿਸ਼ਟੀ, ਇਹ ਕੋਈ ਇਸ ਧਰਤੀ ਵਿੱਚ ਥੋੜ੍ਹਾ ਬੀਜੀ ਜਾਣੀ, ਹਿਰਦੇ ਦੀ ਜੀਵਨ ਧਰਤੀ ਵਿੱਚ। ਇਸ ਲਈ ਜਿੰਨੀ ਮਨੁੱਖਤਾ ਹੈ, ਜਿੰਨੇ ਜੀਵ ਨੇ, ਇਹ ਇੱਕ ਕਰਮ ਧਰਤੀ, ਇੱਕ ਕਰਮ ਭੂਮ ਨੇ। ਜਿੰਨੇ ਜੀਵ ਪੈਦਾ ਹੋਏ ਨੇ ਨਾ ਮੇਰੇ ਮਾਲਕ ਨੇ ਪੈਦਾ, ਉਹ ਸਾਰੇ ਕਰਮ ਭੂਮ ਨੇ। ਕਹਿਤੀਆਂ ਕਰਮ ਭੂਮੀ, ਇਹ ਜੀਵ ਸਾਰੇ ਕਰਮ ਭੂਮੀ ਨੇ। ਅਮਲ ਕਰ ਧਰਤੀ, ਬੀਜ ਸ਼ਬਦੋ ਕਰ, ਸੱਚ ਕੀ ਆਪ ਨਿਤ ਦੇ ਪਾਣੀ, ਹੋਏ ਕਿਸਾਨ ਇਮਾਨ ਜਮਾਈ ਲੈ, ਪਿਛ ਦੋਜਕ ਮੂੜੇ ਇਹ ਵਜਾਣੇ। ਮਤ ਜਾਣ ਸੈ ਗੱਲੀ ਪਾਇਆ, ਗੱਲਾਂ ਨਾਲ ਨਹੀਂ, ਇਹ ਤਾਂ ਬੋਣ ਨਾਲ, ਬੋ ਕੇ ਸੰਭਾਲਣ ਨਾਲ, ਰਾਖੀ ਕਰਨ ਨਾਲ, ਗਾਹ ਪਾਉਣ ਨਾਲ, ਬੀਜ ਘਰ ਲਿਆਉਣ ਤੋਂ ਬਾਅਦ ਬੋਲ ਬਣਨਾ। ਬੀਜ ਤੋਂ ਬੋਲ ਦਾ ਦਰਮਿਆਨ ਦਾ ਜਿਹੜਾ ਸਫ਼ਰ ਹੈ ਬੜਾ ਲੰਬਾ ਹੈ, ਬੜਾ ਔਖਾ ਹੈ। ਉਸੇ ਦਾ ਨਾਂ ਕਰਮ ਧਰਤੀ ਹੈ, ਉਸੇ ਦਾ ਨਾਂ ਕਰਮ ਭੂਮੀ ਹੈ। ਗੁਰੂ ਕਹਿੰਦੇ ਨੇ ਮੈਂ ਦੇਖਦਾ ਕਈ ਹਾਂ, ਬ੍ਰਹਿਮੰਡ ਦਾ ਹਰ ਇੱਕ ਹਿੱਸਾ ਆਪਣਾ ਆਪਣਾ ਡਿਸਿਪਲਿਨ ਪਾਲ ਰਿਹਾ। ਸੂਰਜ ਕੋਲ ਗਰਮੀ ਹੈ, ਤਪਤ ਹੈ, ਉਹਦੀ ਡਿਊਟੀ ਹੈ ਨਿੱਘ ਦੇਣਾ, ਤਪਤ ਦੇਣਾ। ਸੂਰਜ ਨੇ ਕਦੀ ਸ਼ੀਤਲਤਾ ਨਹੀਂ ਦੇਣੀ, ਕਦੀ ਸ਼ੀਤਲ। ਚੰਦਰਮਾ ਸ਼ੀਤਲ ਹੈ, ਕੇਵਲ ਰੋਸ਼ਨੀ ਦੇ ਰਹੇ। ਪਵਨ ਹੈ, ਸਵਾਸ ਹੈ, ਆਕਸੀਜਨ ਦੇ ਰਹੀ। ਪਾਣੀ ਆਪਣੀ ਡਿਊਟੀ ਭੁਗਤਾ ਰਿਹਾ ਹੈ। ਇੰਦਰ ਹੈ, ਵਰਸ਼ਾ ਬਦਲ ਰੂਪ ਹੋ ਕੇ ਕਰ ਰਿਹਾ, ਡਿਊਟੀ ਲਗਾਈ ਹੋਈ ਹੈ। ਪਿੱਛੋਂ ਹੁਕਮ ਵੀ ਕਰੀ ਜਾਂਦਾ, ਮੇਘੇ ਨੂੰ ਫੁਰਮਾਨ ਹੋਇਆ, ਬਰਸੋ ਕਿਰਪਾ ਦਾ, ਜਿਹਨੇ ਮੇਘ ਪਠਾਇਆ ਤਿਸ ਰਾਖੋ ਬਣਵਾਏ। ਹਰ ਕੋਈ ਆਪਣੇ ਆਪਣੇ ਡਿਸਿਪਲਿਨ ਵਿੱਚ ਆਹਰ ਲੱਗਾ ਹੋਇਆ, ਬ੍ਰਹਿਮੰਡ ਦਾ ਹਰ ਇੱਕ ਹਿੱਸਾ, ਉਹਨੂੰ ਧਰਮ ਪੜ੍ਹਾਉਣ ਦੀ ਲੋੜ ਨਹੀਂ। ਧਰਮ ਪੜ੍ਹਾ ਸਹਿਜੇ ਧਰਮ ਵਿੱਚ ਤੁਰਿਆ ਜਾ, ਈਵਨ ਜਿੰਨੇ ਪਸ਼ੂ ਪੰਛੀ ਨੇ ਉਹ ਵੀ ਸਹਿਜੇ ਧਰਮ ਆਪਣੇ ਵਿੱਚ, ਜੋ ਧਰਮ ਉਹਨਾਂ ਨੂੰ ਦਿੱਤਾ ਗਿਆ ਉਸ ਗਿਆਨ ਦੇ ਪੱਲੇ ਪਿਆ, ਉਹਦੇ ਅਨੁਸਾਰ ਤੁਰੇ ਜਾਂਦੇ ਨੇ। ਇੱਕ ਮਨੁੱਖ ਹੀ ਹੈ ਜਿਹੜਾ ਧਰਮ ਦੇ ਡਿਸਿਪਲਿਨ ਵਿੱਚ ਨਹੀਂ। ਪਸ਼ੂ ਹਨ, ਇਹੋ ਕਾਰਨ ਜੇ ਅੱਜ ਨੇ ਗੁਰਦੁਆਰੇ, ਮੰਦਰ, ਮਸੀਤਾਂ, ਠਾਕਰ ਦੁਆਰੇ, ਚਰਚ, ਇਹ ਮਨੁੱਖ ਨੂੰ ਧਰਮ ਪੜ੍ਹਾਉਣ ਵਾਸਤੇ ਨਹੀਂ, ਕਿਸੇ ਬੈਲ ਨੂੰ ਧਰਮ ਪੜ੍ਹਾਉਣ ਵਾਸਤੇ ਨਹੀਂ। ਉਹਨੂੰ ਤਾਂ ਲੋੜ ਹੀ ਕੋਈ ਨਹੀਂ, ਉਹਦੇ ਲਈ ਤਾਂ ਡਿਸਿਪਲਿਨ ਬਣ ਗਿਆ ਕਿ ਪਸ਼ੂ ਮਿਲੇ ਚੰਗਿਆਈਆਂ, ਖੜ ਖਾਵੇਂ ਅੰਮ੍ਰਿਤ ਦੇ, ਉਹਦਾ ਡਿਸਿਪਲਿਨ। ਉਹਨੇ ਘਾਹ ਫੂਸ ਖਾਣਾ, ਪੱਠੇ ਖਾਣੇ ਨੇ ਅਤੇ ਅੰਮ੍ਰਿਤ ਵਰਗਾ ਦਿੱਤੇ ਨੇ, ਸਾਰੀ ਜ਼ਿੰਦਗੀ ਦੇਈ ਜਾਂਦਾ, ਜਿੱਥੋਂ ਤੱਕ ਪਹੁੰਚੇ ਦੇਈ ਜਾਂਦਾ, ਜੋ ਕੁਝ ਉਹਦੇ ਡਿਸਿਪਲਿਨ 'ਚ ਖਾਣ ਲਈ ਦਿੱਤਾ ਗਿਆ ਉਹ ਖਾਈ ਜਾਂਦਾ। ਉਹਨੇ ਆਪਣਾ ਧਰਮ ਬਦਲਿਆ ਨਹੀਂ। ਤੁਸੀਂ ਸ਼ਰਾਬ ਦੀ ਬੋਤਲ ਰੱਖ ਦਿਓ ਕਿਸੇ ਬੈਲ ਦੇ ਸਾਹਮਣੇ, ਪੱਠਿਆਂ ਵਿੱਚ ਰੱਖ ਕੇ, ਭਲਾ ਪੀ ਜਾਂਦਾ ਹੋਵੇ, ਉਹਦੇ ਡਿਸਿਪਲਿਨ ਵਿੱਚ ਨਹੀਂ। ਇੱਕ ਮਨੁੱਖ ਹੈ ਜਿਹੜਾ ਦਿਖਾਉਣ ਵਾਸਤੇ ਅੰਮ੍ਰਿਤ ਵੀ ਛਕ ਲੈਂਦਾ, ਰਾਤ ਦੇ ਅੰਧੇਰੇ ਵਿੱਚ ਸ਼ਰਾਬ ਵੀ ਪੀ ਲੈਂਦਾ। ਇਹਦਾ ਧਰਮ ਕੋਈ ਨਹੀਂ ਨਾ, ਅਜੇ ਇਹ ਧਰਮ ਪੜ੍ਹਿਆ ਹੀ ਨਹੀਂ। ਇਸੇ ਲਈ ਸੰਸਾਰ ਨੇ ਜਿੰਨੀਆਂ ਕਿਤਾਬਾਂ ਲਿਖੀਆਂ ਨੇ, ਸਾਰੀਆਂ ਮਨੁੱਖ ਨੂੰ ਧਰਮ ਪੜ੍ਹਾਉਣ ਵਾਸਤੇ ਨੇ, ਕਿਉਂਕਿ ਮਨੁੱਖ ਹੀ ਧਰਮ ਤੋਂ ਅਨਪੜ੍ਹ ਹੈ, ਕਿਸੇ ਬੈਲ ਨੂੰ ਨਹੀਂ, ਕਿਸੇ ਪੰਛੀ ਨੂੰ ਨਹੀਂ, ਕਿਸੇ ਜਾਨਵਰ ਨੂੰ ਨਹੀਂ, ਕਿਸੇ ਸੂਰਜ ਨੂੰ ਨਹੀਂ, ਕਿਸੇ ਚੰਦਰਮਾ ਨੂੰ ਨਹੀਂ, ਕਿਸੇ ਧਰਤੀ ਆਸਮਾਨ ਨੂੰ ਨਹੀਂ, ਕਿਸੇ ਨੂੰ ਧਰਮ ਪੜ੍ਹਾਉਣ ਦੀ ਲੋੜ ਨਹੀਂ। ਉਹ ਮੇਰੇ ਮਾਲਕ ਦੇ ਹੁਕਮ ਵਿੱਚ ਜੋ ਧਰਮ ਉਹਨਾਂ ਨੂੰ ਮਿਲਿਆ ਉਹਦੇ ਅਨੁਸਾਰ ਕਰਮ ਕਰੀ ਜਾਂਦੇ ਨੇ। ਇੱਕ ਮਨੁੱਖ ਹੈ ਜਿਹੜਾ, ਸਦੀਆਂ ਬੀਤ ਗਈਆਂ ਨੇ, ਇੰਨੇ ਥਾਂ ਥਾਂ ਗੁਰਦੁਆਰੇ ਕਾਇਮ ਹੋ ਗਏ ਨੇ, ਇੰਨੀਆਂ ਮਸਜਿਦਾਂ ਅਤੇ ਠਾਕਰ ਦੁਆਰੇ ਪੈਦਾ ਹੋ ਗਏ ਨੇ, ਇੰਨਾ ਲਿਟਰੇਚਰ ਲਿਖਿਆ ਗਿਆ, ਸਾਰਾ ਕੁਝ ਮਨੁੱਖ ਨੂੰ ਧਰਮ ਪੜ੍ਹਾਉਣ ਲਈ, ਅਜੇ ਵੀ ਧਰਮ ਤੋਂ ਅਨਪੜ੍ਹ ਹੀ ਬੈਠਾ। ਹਜੇ ਤੱਕ ਇਹਨੂੰ ਧਰਮ ਦੇ ਤਿੰਨ ਅੱਖਰਾਂ ਦੇ ਅਰਥ ਨਹੀਂ ਆਏ। ਮਨੁੱਖ ਨੂੰ ਧਰਮ ਪੜ੍ਹਾਉਣ ਦੀ ਲੋੜ ਹੈ। ਇਸੇ ਲਈ ਧਰਮ ਦੀ ਦੁਨੀਆਂ ਵਿੱਚ ਵਿਚਰਨ ਵਾਲੇ ਜਿੰਨੇ ਲੋਕ ਨੇ, ਮਨੁੱਖ ਨੂੰ ਬਾਰ ਬਾਰ ਧਰਮ ਪੜ੍ਹਾਉਣ ਲਈ ਉਤਾਵਲੇ ਨੇ।
ਕਹਿੰਦੇ ਨੇ ਕੀ ਕਾਰਨ ਹੈ? ਮਨੁੱਖ ਧਰਮ ਨਹੀਂ ਸਮਝ ਸਕਿਆ, ਧਰਮ ਨਹੀਂ ਪੜ੍ਹ ਸਕਿਆ, ਦਿਨ ਰਾਤ ਕਰਮ ਕਰੀ ਜਾਂਦਾ ਪਰ ਇਹਨੂੰ ਪਤਾ ਨਹੀਂ ਕੀ ਕਰੀ ਜਾਂਦਾ। ਧਰਮ ਤੋਂ ਵਿਹੂਣੇ ਕਰਮ ਕਰੀ ਜਾਂਦਾ ਅਤੇ ਧਰਮ ਤੋਂ ਵਿਹੂਣੇ ਜਿੰਨੇ ਕਰਮ ਹੁੰਦੇ ਨੇ ਉਸੇ ਦਾ ਨਾਂ ਕਰਮ ਕਾਂਡ। ਜੇ ਦੂਜੇ ਲਫ਼ਜ਼ਾਂ ਤੋਂ ਮੈਨਸ ਕਰਾਂ, ਜੋਤਾਂ ਜਗਾਈ ਜਾਂਦਾ ਹੈ, ਜੰਡਾਂ ਨੂੰ ਪਾਣੀ ਦੇਈ ਜਾਂਦਾ ਹੈ, ਪਿੱਪਲਾਂ ਨੂੰ ਗਾਨੇ ਬੰਨੀ ਜਾਂਦਾ ਹੈ। ਕੋਈ ਪੁੱਛੇ ਕਿਸ ਲਈ ਧਰਮ ਹੈ? ਧਰਮੀ ਲੋਕ ਹੀ ਨੇ ਨਾ ਉਹ ਜਿਹੜੇ ਕਬਰਾਂ 'ਤੇ ਮੱਥੇ ਟੇਕੀ ਜਾਂਦੇ ਨੇ, ਦੀਵੇ ਜਗਾਈ ਜਾਂਦੇ ਨੇ, ਆਖਰ ਧਰਮੀ ਲੋਕ ਹੀ ਨੇ, ਆਪਣੇ ਆਪ ਨੂੰ ਧਰਮੀ ਖੋਲਦੇ ਨੇ। ਗੁਰੂ ਆਖ ਰਿਹਾ, ਕਉ ਬੁੱਤਾਨ ਕੋ ਪੂਜਿਤ ਹੈ ਪਸ, ਕਉ ਮਿਰਤਾਨ ਕੋ ਪੂਜਿੰਦਾ ਹੈ। ਉਹ ਗੁਰੂ ਆਵਾਜ਼ ਪੈ ਦਿੰਦਾ, ਗਿਆਨ ਨੇ ਆਵਾਜ਼ ਦੇਣੀ ਹੈ, ਉਹਨੇ ਕਹਿਣਾ ਭਲਿਆ ਜੋ ਕਰ ਰਿਹਾ ਇਹਨੂੰ ਸਮਝ ਲੈ। ਮਤ ਐਸਾ ਨਾ ਹੋਵੇ ਧਰਮ ਕਰ ਰਿਹਾ ਹੋਵੇ ਅਤੇ ਧਰਮ ਸਮਝ ਨਹੀਂ ਆ ਰਿਹਾ ਹੋਵੇ, ਇਸ ਲਈ ਤੈਨੂੰ ਗਿਆਨ ਦੀ ਨਾਲ ਧਰਮ ਖੰਡ ਦੇ ਨਾਲ ਗਿਆਨ ਖੰਡ ਦੀ ਲੋੜ ਹੈ। ਗੁਰੂ ਆਵਾਜ਼ ਦੇਣਗੇ, ਆਖਣਗੇ ਕਾਹੂ ਲੈ ਪਾਹਣ ਪੂਜ ਧਰਿਓ ਸਿਰੇ। ਆ ਜਿਹੜੇ ਪੱਥਰਾਂ ਦੀ ਪੂਜਾ ਕਰ ਰਹੇ ਨੇ, ਆਖਰ 'ਚ ਧਰਮ ਸਮਝ ਕੇ ਹੀ ਕਰ ਰਹੇ ਨੇ ਨਾ। ਗੁਰੂ ਆਖ ਰਹੇ ਨੇ, ਕਾਹੂ ਲੈ ਪਾਹਣ ਪੂਜ ਧਰਿਓ ਸਿਰ, ਕਾਹੂ ਲੈ ਲਿੰਗ ਗਰੇ ਲਟਕਾਇਓ, ਕਾਹੂ ਲੱਖਿਓ ਹਰ ਅਵਾਚੀ ਦਿਸ਼ਾ ਮੈਂ, ਕਾਹੂ ਪਛਾ ਕੋ ਸੀਸ ਨਿਵਾਇਓ, ਕਉ ਬੁੱਤਾਨ ਕੋ ਪੂਜਿਤ ਹੈ ਪਸ, ਕਉ ਮਿਰਤਾਨ ਕੋ ਪੂਜਨ ਧਾਇਓ, ਕੂਰ ਕਿਰਿਆ ਤੁਰਝਿਓ ਸਭ ਹੀ ਜਗ। ਸ੍ਰੀ ਭਗਵਾਨ ਕੋ ਭੇਦ ਨਾ ਭੇਦ ਕੀ ਗਿਆਨ, ਕਿਸੇ ਦਾ ਭੇਦ ਲੈ ਲੈਣਾ, ਭੇਦ ਲੈ ਲੈਣਾ। ਕਹਿਣ ਲੱਗੇ ਕੂਰ ਕਿਰਿਆ ਉਰਝਿਓ ਸਭ ਹੀ ਜਗ, ਸ੍ਰੀ ਭਗਵਾਨ ਕੋ ਭੇਦ ਨਾ ਪਾਇਓ, ਮਨੁੱਖ ਕੁਛ ਕਰੀ ਗਿਆ ਕਰੀ ਗਿਆ, ਅਜੇ ਤੱਕ ਇਹਨੂੰ ਇੰਨਾ ਨਹੀਂ ਪਤਾ ਲੱਗਾ ਅਖੰਡ ਪਾਠ ਕੀ ਹੁੰਦਾ, ਸੰਪਟ ਪਾਠ ਦਾ ਕੀ ਮਤਲਬ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦਾ ਇੱਕ ਰਸ ਜਿਹੜਾ ਉਚਾਰਨ ਹੈ ਉਹਦੇ ਵਿੱਚ ਵਿਘਨ ਪਾ ਪਾ ਪੜ੍ਹਨ ਨੂੰ ਇਹ ਸੰਪਟ ਪਾਠ ਅਤੇ ਅਖੰਡ ਪਾਠ ਨਾਲੋਂ ਜ਼ਿਆਦਾ ਸ੍ਰੇਸ਼ਟ ਸਮਝਣ ਲੱਗ ਪਿਆ। ਭਲਿਆ ਜੇ ਇਹ ਜ਼ਿਆਦਾ ਸ੍ਰੇਸ਼ਟ ਹੁੰਦਾ ਤਾਂ ਮੇਰੇ ਗੁਰੂ ਨੇ ਕੋਈ ਕੰਮ ਘੱਟ ਸ੍ਰੇਸ਼ਟ ਨਹੀਂ ਕੀਤਾ ਅਤੇ ਤੇਰੇ 'ਤੇ ਛੱਡ ਦਿੱਤਾ ਹੋਵੇ, ਤਾਂ ਤੂੰ ਇਹਨੂੰ ਜ਼ਿਆਦਾ ਸ੍ਰੇਸ਼ਟ ਕਰ ਲਈ। ਤੇਰੇ ਕੋਲ ਇੰਨੀ ਤਾਕਤ ਕਿੱਥੇ ਕਿ ਮੇਰੇ ਗੁਰੂ ਦਾ ਕਿਸੇ ਅਧੂਰਾ ਕੰਮ ਛੱਡਿਆ ਅਤੇ ਤੂੰ ਪੂਰਾ ਕਰ ਲਵੇਂ। ਲੇਕਿਨ ਜੋ ਕੁਛ ਤੂੰ ਕਰ ਰਿਹਾ ਕਦੀ ਪੜਚੋਲ ਕਰੇ, ਗਿਆਨ ਖੰਡ ਵਿੱਚ ਪ੍ਰਵੇਸ਼ ਕਰ ਜਾਏ, ਤੈਨੂੰ ਪਤਾ ਲੱਗ ਜਾਏ ਧਰਮ ਕੀ ਹੈ। ਕਰ ਰਿਹਾ ਕਰਮ, ਧਰਮ ਖੰਡ ਵਿੱਚ ਖਲੋਤਾ ਹੈ, ਗਿਆਨ ਖੰਡ ਕੋਲ ਕੋਲ। ਇਸ ਲਈ ਇੱਕ ਖਿਆਲ ਕਰੀ, ਧਰਮ ਖੰਡ ਅਤੇ ਗਿਆਨ ਖੰਡ ਨੂੰ ਵੱਖ ਕਰਕੇ ਪਰੇਸ਼ਾਨੀ ਹੋ ਰਹੀ ਹੈ। ਇਹੋ ਕਾਰਨ ਦੁਨੀਆਂ ਦੇ ਹੋਰ ਜਿੰਨੇ ਜੀਵ ਜੰਤ ਨੇ ਉਹ ਸਾਰੇ ਆਪਣੇ ਡਿਸਿਪਲਿਨ ਵਿੱਚ ਨੇ, ਤੂੰ ਕਿਸੇ ਡਿਸਿਪਲਿਨ ਵਿੱਚ ਨਹੀਂ। ਗੁਰੂ ਨੇ ਐਵੇਂ ਨਹੀਂ ਬਾਣੀ ਵਿੱਚ ਆਖਿਆ, ਕਹਿਣ ਲੱਗੇ ਅੱਧ ਗੁਲਾਲ ਚਿੜੀ ਕਾ ਚੁੱਗਣ, ਅੱਧ ਗੁਲਾਲ ਚਿੜੀ ਕਾ ਚੁੱਗਣ, ਗੈਣ ਚਿੜੀ ਬਿਲਾਏ ਖਸਮੇ ਭਾਵੇ ਉਹ ਚੰਗੀ, ਹਉ ਬਲਿਹਾਰੀ ਤਿੰਨਾ ਪੰਖੀਆਂ, ਹਉ ਬਲਿਹਾਰੀ ਤਿੰਨਾ ਪੰਖੀਆਂ, ਜੰਗਲ ਜਿੰਨਾ ਵਾਸ ਕੰਕਰ ਚੁਗਣ, ਥਲ ਵਸਨ ਰੱਬ ਨਾ ਛੋੜਨ ਪਾਸ। ਆਪਣਾ ਕਰਮ ਕਰੀ ਜਾ, ਜੋ ਉਹਨਾਂ ਨੂੰ ਸੌਂਪਿਆ ਗਿਆ ਕਰੀ ਜਾ। ਧਰਮ ਤੇ ਉਹਨਾਂ ਕੋਲ ਹੈ, ਧਰਮ ਤੇ ਉਹਨਾਂ ਕੋਲ ਹੈ। ਤੈਨੂੰ ਅਜੇ ਗੁਰਦੁਆਰੇ ਬਣਾ ਬਣਾ ਧਰਮ ਪੜਾਉਣਾ ਹੀ ਪੈ ਰਿਹਾ, ਤੂੰ ਫਿਰ ਵੀ ਧਰਮੀ ਨਹੀਂ ਬਣ ਸਕਿਆ। ਗੁਰੂ ਕਹਿੰਦੇ ਨੇ ਉਹਦਾ ਕਾਰਨ ਕੀ ਹੈ, ਕਿਉਂਕਿ ਤੂੰ ਧਰਮ ਖੰਡ ਵਿੱਚ ਪ੍ਰਵੇਸ਼ ਕਰਕੇ ਵੀ ਗਿਆਨ ਖੰਡ ਨਾਲ ਸੰਬੰਧਿਤ ਨਹੀਂ ਹੋਇਆ। ਜਿਹੜੀ ਕਰਮੀ ਕਰਮੀ ਹੋਏ ਵਿਚਾਰ ਦੀ ਗੱਲ ਹੈ ਨਾ, ਉਹ ਵੀ ਗਿਆਨ ਖੰਡ ਵਿੱਚ ਪ੍ਰਵੇਸ਼ ਕਰਨ ਦੇ ਨਾਲ ਹੀ ਹੋਣ। ਇਸੇ ਲਈ ਧਰਮ ਨੂੰ ਗਿਆਨ ਦੀ ਲੋੜ ਪੈਣੀ ਹੈ। ਇਸੇ ਲਈ ਅਗਲੀ ਪੌੜੀ ਜਿੱਥੋਂ ਆਰੰਭ ਹੋਈ ਨਾ ਗਿਆਨ ਖੰਡ ਦੀ, ਉੱਥੇ ਧਰਮ ਖੰਡ ਅਤੇ ਗਿਆਨ ਖੰਡ ਨੂੰ ਇਕੱਠਾ ਕਰ ਦਿੰਦਾ। ਕਹਿਣ ਲੱਗੇ
धर्म खंड का ए हो धर्म धर्म खंड का ए हो धर्म ज्ञान खंड का आखो कर्म जदों ज्ञान खंड विच पड़चोल करके कर्म जेड़ा कीता जाएगा वह धर्म कर्म बन जाएगा। गुरु ने बाणी विच सवैया विच गल आखी कहन लगे धर्म कर्म पूरे सतगुर पाई है, इहदा स्पष्ट है। गुरु निरा कर्म नहीं दिंदा। मैं एक बार कीती सी कर्म एक सांझा जिहा लफज है जिहदे नाल सस्सा जुड़ जाए सो कर्म बन जाता शुभ कर्म, जिहदे नाल कक्का जुड़ जाए कुकर्म बन जाता है कूड़ा कर्म माड़ा कर्म, जे वाह वाह जुड़ जाए विकर्म बन जाता है विनाश कर्म। इसलिए निरे कर्म ते प्रसन्न ना हो तू समझना मैं कुछ करते रहा ही है। ते जे करना सिर्फ करना ही सब कुछ होवे गुरु आवाज क्यों देवे। ऐसा कम मूले ना कीजे जे करनी होवे शर्मिंदा जे करनी होवे शर्मिंदा ए है कमानी रीत। जे हर कर्म प्रमाणी होवे कर्म कर्म विच अंतर ही ना होवे ते कर्मी कर्मी होए विचार दा मकसद की रहे पिछलियां तुकां दा संबंध जोड़ी जाने कर्मी कर्मी होए विचार दा अर्थ की रह जाए। मैं एक बार एग्जाम्पल दित्ती सी गुरु ने बाणी विच ए लफज वरते सन। गुरु कहिंदे ने मैं देखदा कि हां चूहा भी कर्म करदा है। गुरु ने बाणी विच आखिया सी जैसे कागद के बाहर मूसा टूक गवा बैठे चूहा बड़ा उद्यमी है। अगला पल दिखे से कुआ भी चूहा बड़ा उद्यमी है सुनते ही नहीं। जिस घर में चूहा प्रवेश कर जाए दिने तक कितने रह गया रात में जो घर के सारे जी सौ जाते हैं उदों भी कुछ करता रहता। जिस घर में चूहा होगा रात में वेखोगे ठोक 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 कोई ना कोई आवाज आती रहेगी उद्यमी है ना कुछ करता है पर करता की है घर दियां बच्चियां वाली पढ़न वाली घर के विद्वाना दियां एकत्र किया होया लिटरेचर किताबां ही सारी रात कट्टी जांदा घर के कीमती कपड़े पोशाकां जिथों तक उहदी पहुंच होवे टुकड़े टुकड़े कर लै हुण कर तां रिहा कुछ कर्म ते है पर भोला यह नहीं जानता जो कुछ मैं कर रहा यह किताबां ना मैं आप पढ़ियां ना मैं किसी के पढ़न जोगियां छड्डियां ए बस्तर ना मैं आप पहने ना मैं किसी की शोभा का साधन रहन दिते। गुरु ने बाणी चक कहन लगे साकत की अवरदा जाए बिरथारी जेड़ा धर्मी पुरुष नहीं ना जेड़ा ज्ञानवान पुरुष नहीं उनकी उम्र कुछ करन तो बीतती है आखरे तेरी भी कुछ नहीं करता उन्होंने यह नहीं पता होंगे मैं की नहीं करता और साढ़े व्यक्ति है जे असि कई कम माड़े तो माड़े कमां भी आख दें चलो जी ये तो साड़ी बिजनेस है ये तो साड़ी किरत है वो भलिया जेड़ा गुणा है जे तू भला उन्हों अपनी किरत बना लेंगा तो गुणा नहीं रहना ना तो गुणा। कल नू किसे नू चोर नू फड़ो सन लगा दे ते अदालत विच पेश करो ते वो तहिए नाल एक गल आख दे जज साहब यह तो मेरी किरत है आखिर चोर की किरत तो चोरी है ना। ते गुरु ने बाणी भी चक दिता कहन लगे नानक जमपुर बदे मारी है नानक जमपुर बदे मारी है ज्यों सन्नी उपर चोर सन लगाउंदा होया चोर फड़िया जाए उन्दे लई किसी गवाही की लोड़ नहीं कोई जरूरत
ਸੜਨ ਲੱਗਣ ਦਾ ਫੜਿਆ ਗਿਆ। ਹੁਣ ਜਾ ਕੇ ਅਦਾਲਤ ਵਿੱਚ ਉਹ ਆਖਦਾ ਜੀ ਮੇਰੀ ਕਿਰਤ ਹੈ। ਅਤੇ ਮੈਂ ਇੱਕ ਵਾਰ ਕੀਤੀ ਸੀ, ਚੋਰ ਦੀ ਕਿਰਤ ਜਿਹੜੀ ਹੈ ਉਹ ਕੋਈ ਸਧਾਰਨ ਨਹੀਂ, ਦੂਜਿਆਂ ਨਾਲੋਂ ਔਖੀ ਹੈ। ਜਿਹੜੇ ਦੁਕਾਨਦਾਰੀ ਕਰਦੇ ਨੇ ਉਹ ਤਾਂ ਦਿਨ ਦੇ ਚਾਨਣ ਵਿੱਚ ਜਾਂਦੇ ਨੇ, ਗੱਦੀਆਂ 'ਤੇ ਬਹਿੰਦੇ ਨੇ। ਅੱਜ ਕੱਲ੍ਹ ਜਿੰਨੇ ਸਟੋਰ ਨੇ ਏਸੀ ਹੋ ਗਏ ਨੇ, ਮਾਤਾ ਜੀ ਕੋਲ ਹੋ ਗਏ, ਬੜੇ ਇੱਜ਼ਤ ਅਤੇ ਮਾਣ ਨਾਲ ਸਤਿਕਾਰ ਨਾਲ ਬੈਠਦੇ ਨੇ, ਦੌਲਤ ਦੀਆਂ ਜੇਬਾਂ ਭਰ ਕੇ ਸ਼ਾਮ ਨੂੰ ਉੱਠਦੇ ਨੇ। ਪਰ ਚੋਰ ਦੀ ਕਿਰਤ ਉਹਨਾਂ ਨਾਲੋਂ ਸੌਖੀ ਨਹੀਂ, ਔਖੀ ਹੈ। ਉਹ ਵਿਚਾਰਾ ਰਾਤ ਦੇ ਅੰਧੇਰੇ ਵਿੱਚ ਠੇਡੇ ਖਾਂਦਾ ਹੈ, ਜਦੋਂ ਲੋਕ ਆਰਾਮ ਕਰ ਰਹੇ ਹੁੰਦੇ ਨੇ ਉਹ ਬੇਚੈਨ ਹੁੰਦਾ ਹੈ, ਰਾਤ ਦੇ ਅੰਧੇਰੇ ਵਿੱਚ ਠੇਡੇ ਖਾਂਦਾ ਹੈ, ਕਿਸੇ ਦੇ ਘਰ ਨੂੰ ਸੰਨ ਲਗਾਉਂਦਾ ਜਾਂ ਕਮਾਂਦਾ ਸੁੱਟ ਸੁੱਟ ਉੱਪਰੋਂ ਦੀ ਦੀਵਾਰਾਂ ਟੱਪਦਾ ਘਰ ਵਿੱਚ ਪਹੁੰਚਦਾ। ਬੜੀਆਂ ਮੁਸ਼ਕਲਾਂ ਨਾਲ ਸੇਫ ਤੋੜਦਾ, ਉਹਦੇ ਵਿੱਚੋਂ ਦੌਲਤ ਇਕੱਠੀ ਕਰਦਾ, ਪੰਡ ਬੰਨ ਲੈਂਦਾ, ਅਤੇ ਓਨੀ ਦੇਰ ਨੂੰ ਜੇ ਘਰ ਦਾ ਮਾਲਕ ਜਾਗ ਪਏ ਸਭ ਕੁਝ ਛੱਡ ਕੇ ਭੱਜਣਾ ਪੈਂਦਾ। ਘਰ ਆਉਂਦਿਆਂ ਤੱਕ ਉਹਨੂੰ ਪਤਾ ਨਹੀਂ ਹੁੰਦਾ ਕਿ ਇਹ ਦੌਲਤ ਮੇਰੀ ਹੈ ਕਿ ਨਹੀਂ, ਉਹਦੀ ਕਮਾਈ ਤਾਂ ਸਾਡੇ ਨਾਲ ਔਖੀ, ਸਾਡੇ ਨਾਲ ਔਖੀ। ਮੈਂ ਗੱਲ ਕੀਤੀ ਸੀ, ਇੱਕ ਖਿਆਲ ਕਰਿਓ, ਅਸੀਂ ਸਮਝਦੇ ਹਾਂ ਕਿ ਔਖੀ ਸੌਖੀ ਦਾ ਮਸਲਾ ਨਹੀਂ, ਸੁਕਿਰਤ ਅਤੇ ਦੁਕਿਰਤ ਦਾ ਮਸਲਾ ਹੈ। ਅਤੇ ਮੈਂ ਅਰਜ਼ ਕੀਤੀ ਸੀ, ਇਹੋ ਕਾਰਨ ਹੈ ਜਿਹੜਾ ਦੁਕਾਨ 'ਤੇ ਬੈਠਾ ਨਾ, ਭਾਵੇਂ ਉਹਦੀ ਕਮਾਈ ਸੌਖੀ ਹੈ, ਉਹ ਮਾਣ ਸਨਮਾਨ ਨਾਲ ਬੈਠਾ ਹੈ, ਅਤੇ ਘਰ ਦੇ ਦਰਵਾਜ਼ੇ 'ਤੇ ਉਹਨੇ ਨੇਮ ਪਲੇਟ ਲਗਾ ਦਿੱਤੀ ਹੈ, ਇਹ ਬਜਾਜ ਦਾ ਘਰ ਹੈ, ਇਹ ਸੁਨਾਰ ਦਾ ਘਰ ਹੈ, ਇਹ ਲੁਹਾਰ ਦਾ ਘਰ ਹੈ। ਅਤੇ ਮੈਂ ਅਰਜ਼ ਕੀਤੀ ਸੀ, ਭਲਾ ਵੇਖਿਓ ਕਿਸੇ ਕਲੋਨੀ ਵਿੱਚ, ਕਿਸੇ ਮੁਹੱਲੇ ਵਿੱਚ, ਕਿਸੇ ਮਕਾਨ 'ਤੇ ਇਹ ਵੀ ਨੇਮ ਪਲੇਟ ਲਿਖੀ ਹੋਵੇ ਕਿ ਇਹ ਚੋਰ ਦਾ ਘਰ ਹੈ। ਬਿਲਕੁਲ ਨਹੀਂ ਲਿਖਦਾ। ਚੋਰ ਨੂੰ ਪਤਾ ਹੈ ਕਿ ਮੇਰੀ ਦੁਕਿਰਤ ਹੈ, ਸੁਕਿਰਤ ਨਹੀਂ, ਕਦੀ ਨਹੀਂ ਨੇਮ ਪਲੇਟ ਲਗਾਉਂਦਾ ਕਿ ਚੋਰ ਦਾ ਘਰ ਹੈ, ਕਿਉਂਕਿ ਸਮਝਦਾ ਹੈ ਗਲਤ ਹੈ, ਕਿਸੇ ਨੇ ਪ੍ਰਵਾਨ ਨਹੀਂ ਕਰਨੀ। ਦੁਕਿਰਤ ਸੁਕਿਰਤ ਠਾਰੋ ਕਰਮ ਨਹੀਂ, ਗੁਰੂ ਨੇ ਬਾਣੀ ਵਿੱਚ ਆਖਿਆ ਤੇਰੇ ਕਰਮਾਂ 'ਤੇ ਨਿਰਭਰ ਹੈ, ਦੁਕਿਰਤ ਕੀ ਹੈ, ਸੁਕਿਰਤ ਕੀ ਹੈ। ਚੋਰ ਮਹਿਸੂਸ ਕਰਦਾ, ਕਰੀ ਵੀ ਜਾਂਦਾ, ਕਿਰਤ ਵੀ ਔਖੀ ਹੈ, ਪਰ ਨਾਲ ਨਾਲ ਇੱਕ ਖਿਆਲ ਕਰਿਓ, ਪਾਪ ਬੁਰਾ ਪਾਪੀ ਕੋ ਪਿਆਰਾ, ਪਾਪ ਲੱਦੇ ਪਾਪੇ ਪਸਾਰਾ, ਇਹ ਸਭ ਕੁਝ ਕਰੀ ਵੀ ਜਾਂਦਾ ਅਤੇ ਫਿਰ ਵੀ ਸਮਝਦਾ ਵੀ ਹੈ ਕਿ ਇਹ ਦੁਕਿਰਤ ਹੈ, ਚੰਗੀ ਗੱਲ ਨਹੀਂ। ਇਸੇ ਲਈ ਤਾਂ ਘਰ ਦੇ ਦਰਵਾਜ਼ੇ 'ਤੇ ਬਿਲਕੁਲ ਨੇਮ ਪਲੇਟ ਨਹੀਂ ਲਗਾਉਂਦਾ, ਚੋਰ ਦਾ ਘਰ ਹੈ, ਪਾਪ ਹੈ ਨਾ, ਅਤੇ ਪਾਪ ਨੂੰ ਨਸ਼ਰ ਨਹੀਂ ਕੀਤਾ ਜਾਂਦਾ, ਪਾਪ ਨੂੰ ਤਾਂ ਹਮੇਸ਼ਾ ਛੁਪਾਇਆ ਜਾਂਦਾ। ਇਸੇ ਲਈ ਆਪਣੇ ਆਪ ਨੂੰ ਛੁਪਾ ਕੇ ਤੁਰਨ ਦੀ ਕੋਸ਼ਿਸ਼ ਕਰ ਰਿਹਾ। ਗੁਰੂ ਕਹਿੰਦੇ ਨੇ ਬਸ ਇਹ ਫਰਕ ਹੈ, ਇਹਦਾ ਮਤਲਬ ਕਰਮ ਕਰਮ ਵਿੱਚ ਅੰਤਰ ਹੈ, ਕਿਰਤ ਕਿਰਤ ਵਿੱਚ ਫਰਕ ਹੈ। ਜੈਸੇ ਕਾਗਦ ਕੇ ਭਾਰ ਮੂਸਾ ਟੂਕ ਗਵਾਵਤ, ਸਾਕਤ ਕੀ ਅਵਰਦਾ ਜਾਏ ਬਿਰਥਾਰੀ, ਜੈਸੇ ਕਾਗਦ ਕੇ ਭਾਰ ਮੂਸਾ ਚੂਹਾ ਟੂਕ ਗਵਾਵਤ, ਕਾਮ ਨਹੀਂ ਗਵਾਰੀ, ਕੰਮ ਕੀਤਾ ਵੀ ਪਰ ਕਿਸੇ ਕੰਮ ਨਾ। ਗੁਰੂ ਕਹਿੰਦੇ ਨੇ ਭਲਿਆ, ਖਿਆਲ ਕਰੀ, ਜੇ ਕਰਨੀ ਹੋਵੇ ਸ਼ਰਮਿੰਦਾ, ਜੇ ਕਰਨੀ ਹੋਵੇ ਸ਼ਰਮਿੰਦਾ, ਇਹ ਕਮਾਣੀ ਰੀਤ, ਐਸਾ ਕੰਮ ਮੂਲੇ ਨਾ ਕੀਜੇ, ਜਿੰਨੀ ਕਮੀ ਨਾ ਹੈ ਗੁਣ। ਗੁਣ ਕੀ ਹੈ? ਨਾਮ। ਉਹ ਭਲਿਆ, ਜਿਹੜੇ ਕੰਮ ਵਿੱਚ ਤੈਨੂੰ ਰੱਬ ਦਾ ਹੁਕਮ ਰੂਪੀ ਗੁਣ ਨਾਮ ਨਾ ਦਿਸੇ, ਕਿ ਉਹਦੇ ਹੁਕਮ ਦੇ ਘੇਰੇ ਵਿੱਚ ਨਹੀਂ ਆਉਂਦਾ, ਉਹਨੂੰ ਛੱਡ ਦੇ। ਲਓ ਇਹਦਾ ਨਾਂ ਭਗਤੀ ਹੈ। ਜਿੰਨੀ ਕੰਮੀ ਨਾ ਹੈ ਗੁਣ, ਤੇ ਕੰਮੜੇ ਵਿਸਾਰ, ਜਿੰਨੀ ਕੰਮੀ ਨਾ ਹੈ ਗੁਣ,
ਸਾਰ ਮਤ ਸ਼ਰਮਿੰਦਾ ਥੀ ਮੈਂ, ਮਤ ਸ਼ਰਮਿੰਦਾ ਥੀ ਮੈਂ, ਸਾਈ ਦੇ ਦਰਬਾਰ ਸੱਚਾ ਆਪ ਸੱਚਾ ਦਰਬਾਰ, ਕਰਮੀ ਕਰਮੀ ਹੋਏ ਵਿਚਾਰ। ਉਸ ਦਰਬਾਰ ਵਿੱਚ ਕਿਤੇ ਸ਼ਰਮਿੰਦਾ ਨਾ ਹੋਣਾ ਪਵੇ, ਉੱਥੇ ਤੂੰ ਇਹ ਗੱਲ ਨਹੀਂ ਆਖ ਸਕੇਗਾ ਚੋਰੀ ਤਾਂ ਮੇਰੀ ਕਿਰਤ ਹੈ ਜੀ, ਕਰਪਸ਼ਨ ਤਾਂ ਮੇਰੀ ਉੱਪਰਲੀ ਕਮਾਈ ਹੈ ਜੀ। ਅੱਜ ਮਨੁੱਖ ਕਰਪਟ ਕਿਉਂ ਹੋ ਰਿਹਾ? ਸਮਾਜ ਦਾ ਤਾਣਾ ਬਾਣਾ ਸਾਰਾ ਬੇਅਰਥ ਅਤੇ ਫਜ਼ੂਲ ਦੇ ਜੀਵਨ ਵਿੱਚ ਕਿਉਂ ਜਾ ਰਿਹਾ ਹੈ? ਗੁਨਾਹ ਕਿਉਂ ਵੱਧ ਰਹੇ ਨੇ? ਕ੍ਰਿਮੀਨਲ ਮਨੁੱਖ ਕਿਉਂ ਹੋ ਰਿਹਾ? ਕ੍ਰਾਈਮ ਹਰ ਪਾਸੇ ਕਿਉਂ ਪਸਰ ਰਿਹਾ? ਉਹਦਾ ਕਾਰਨ ਇਹ ਹੈ ਕਿ ਮਨੁੱਖ ਨੂੰ ਜੀਵਨ ਦੇ ਕਰਮਾਂ ਦੀ ਪੜਚੋਲ ਕੋਈ ਨਹੀਂ, ਕਰਮੀ ਕਰਮੀ ਵਿਚਾਰ ਕੋਈ ਨਹੀਂ, ਅਤੇ ਧਰਮ ਦਾ ਕੰਮ ਹੈ ਕਰਮੀ ਕਰਮੀ ਵਿਚਾਰ ਕਰਨ ਦਾ, ਅਤੇ ਵਿਚਾਰ ਲਈ ਗਿਆਨ ਦੀ ਲੋੜ ਹੈ। ਉਹ ਧਰਮ ਜਿਹੜਾ ਬਿਨਾਂ ਵਿਚਾਰ ਤੋਂ ਕੀਤਾ ਜਾਏ, ਜਿਹਨੂੰ ਇਹ ਪਤਾ ਹੀ ਨਾ ਹੋਵੇ ਮੈਂ ਕੀ ਕਰ ਰਿਹਾ, ਇੱਕ ਕੌੜੀ ਸੱਚਾਈ ਹੈ। ਅੱਜ ਆਪਣੇ ਗਰੀਬਾਂ ਵਿੱਚ ਨਿਗਾਹ ਮਾਰ ਕੇ ਦੇਖਿਓ, ਸਾਡੇ ਧਰਮ ਕਰਮ ਬਹੁਤਾਤ ਐਸੇ ਨੇ ਜਿਹਨਾਂ ਦਾ ਸਾਨੂੰ ਪਤਾ ਹੀ ਨਹੀਂ, ਅਸੀਂ ਕਰੀ ਜਾਂਦੇ ਹਾਂ ਇੱਕ ਦੂਜੇ ਦੇ ਵੇਖਾ ਵੇਖੀ ਕਰੀ ਜਾਂਦੇ ਹਾਂ ਅਸੀਂ, ਬਲਕਿ ਕਈ ਵਾਰ ਆਪਣੀ ਮਰਜ਼ੀ ਦੇ ਕਰਮ ਧਰਮ ਗੁਰਦੁਆਰਿਆਂ ਵਿੱਚ ਆ ਕੇ ਲਾਗੂ ਕਰਨ ਦੀ ਕੋਸ਼ਿਸ਼, ਪ੍ਰਬੰਧਕਾਂ ਨੂੰ ਮਜਬੂਰ ਕਰਨੇ ਆ, ਸਾਡੀ ਮਰਜ਼ੀ ਦੇ ਨਾਲ ਅਖੰਡ ਪਾਠ ਰੱਖਿਆ ਜਾਏਗਾ, ਇਹਦੇ 'ਚ ਨਾਲ ਕੁੰਭ ਰੱਖਿਆ ਜਾਏਗਾ, ਨਾਲ ਜੋਤ ਰੱਖੀ ਜਾਏਗੀ, ਅਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਪਾਠ ਨਹੀਂ ਸੰਪੂਰਨ ਹੋਣਾ ਜੇ ਨਾਲ ਜਪਜੀ ਸਾਹਿਬ ਦਾ ਵੱਖਰਾ ਨਾ ਹੋਇਆ, ਬਹੁਤ ਸਾਰੀਆਂ ਗੱਲਾਂ ਅਸੀਂ ਉਹ ਆ ਕੇ ਪ੍ਰਬੰਧਕਾਂ ਨੂੰ ਮਜਬੂਰ ਕਰਨੇ ਆ, ਇਹ ਨਹੀਂ ਵਿਚਾਰਦੇ ਗਿਆਨ ਨਾਲ ਨਹੀਂ ਵਿਚਾਰਦੇ। ਭਲਿਆ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਆਪਣੇ ਆਪ ਵਿੱਚ ਕੋਈ ਕਮੀ ਹੈ? ਆਪਣੇ ਆਪ ਵਿੱਚ ਕੋਈ ਊਨਤਾ ਹੀ ਰਹਿ ਗਈ ਗੁਰੂ ਕੋਲੋਂ? ਅਜੇ ਗੁਰੂ ਸੰਪੂਰਨ ਨਹੀਂ, ਕੱਲ ਵੀ ਇੱਕ ਲਫ਼ਜ਼ ਆਏ ਸਨ, ਅਸੀਂ ਗੁਰੂ ਦਾ ਆਦਿ ਆਰੰਭ ਕਰ ਲਿਆ, ਮੱਧ ਆਰੰਭ ਕਰ ਲਿਆ, ਅੰਤ ਆਖ ਦਿੱਤਾ। ਅੰਤ ਤਾਂ ਹੁੰਦਾ ਹੁੰਦਾ ਜਿਹੜਾ ਖਤਮ ਹੋ ਗਿਆ, ਅੰਤ ਤੇ ਉਹਨੂੰ ਕਹਿੰਦੇ ਨੇ ਜਿਹੜਾ ਜਿਹੜਾ ਖਤਮ ਹੋ ਜਾਏ, ਮੱਧ ਉਹਨੂੰ ਕਹਿੰਦੇ ਨੇ ਜਿਹੜਾ ਅਜੇ ਅਧੂਰਾ ਹੋਵੇ, ਅਜੇ ਪੂਰਾ ਨਾ ਹੋਇਆ ਹੋਵੇ, ਅਜੇ ਦਰਮਿਆਨ ਵਿੱਚ ਖਲੋਤਾ, ਮੱਧ ਵਿੱਚ ਖਲੋਤਾ। ਤੇ ਗੁਰੂ ਜਿੰਦੀ ਜਿਸ ਤੁਕ ਦਾ ਆਧਾਰ ਲੈ ਕੇ ਤੂੰ ਮੱਧ ਆਖੀ ਜਾਣਾ, ਉਹ ਪਤਾ ਹੀ ਕੀ ਕਹਿੰਦੀ, ਉਹ ਤੁਕ ਹੀ ਵੇਖ ਲੈ ਕੀ ਕਹਿੰਦੀ, ਕਹਿੰਦੀ ਨਹੀਂ ਭਲਿਆ ਆਦਿ ਵੀ ਪੂਰਨ ਹੈ, ਤੁਕ ਪੜ੍ਹਨੇ ਆ ਆਦਿ ਪੂਰਨ ਮੱਧ ਪੂਰਨ ਅੰਤ ਪੂਰਨ ਪਰਮੇਸ਼ਰ, ਉਹ ਕਦੇ ਵੀ ਅਧੂਰਾ ਨਹੀਂ ਹੋਇਆ, ਪੂਰਾ ਤੇ ਅਧੂਰਾ ਇਹ ਦੋ ਹੀ ਲਫ਼ਜ਼ ਨੇ ਨਾ ਮੁਕਾਬਲ ਤੱਕ, ਜਿਹੜੀ ਚੀਜ਼ ਪੂਰੀ ਨਾ ਹੋਵੇ ਅਧੂਰੀ ਹੈ। ਤੇ ਗੁਰੂ ਕਹਿੰਦੇ ਨੇ ਭਲਿਆ ਉਹ ਤਾਂ ਆਦਿ ਵੀ ਪੂਰਨ ਹੈ, ਮੱਧ ਵੀ ਪੂਰਨ ਹੈ, ਅੰਤ ਵੀ ਪੂਰਨ ਹੈ ਪਰਮੇਸ਼ਵਰ, ਤੇ ਤੂੰ ਉਹਦਾ ਆਦਿ ਮੱਧ ਤੇ ਅੰਤ ਵੱਖ ਵੱਖ ਨਿਸ਼ਚਿਤ ਕਰੀ ਜਾਂਦਾ, ਤੂੰ ਇੱਥੇ ਵੀ ਕਰੀ ਜਾਂਦਾ, ਗਿਆਨਹੀਨ ਗਿਆਨ ਪੂਜਾ, ਤੁਕ ਪੜ੍ਹੀ ਜਾਣਾ ਆਦ ਪੂਰਨ ਮੱਧ ਪੂਰਨ ਅੰਤ ਪੂਰਨ ਪਰਮੇਸ਼ਰ ਹੈ, ਸਿਮਰੰਤ ਸੰਤ ਸਰਬਤਰ ਰਮਨ ਨਾਨਕ ਅਗਨਾਸ਼ਨ ਜਗਦੀਸ਼ਰ ਹੈ, ਪਰ ਇਹ ਤੁਕ ਪੜ੍ਹ ਕੇ ਉਹਦਾ ਮੱਧ ਨਿਸ਼ਚਿਤ ਕਰ ਰਹੇ ਹਾਂ। ਤੇ ਭਲਾ ਨਾ ਕੋਈ ਪਾਠੀ ਉਸ ਟਾਈਮ ਤੇ ਬਿਲਕੁਲ, ਹਾਂ ਇਹ ਨਹੀਂ ਮੇਰਾ ਮਕਸਦ ਕਿ ਤੁਸੀਂ ਅਖੰਡ ਪਾਠ ਦੇ ਦਰਮਿਆਨ ਦੂਜੇ ਦਿਨ ਪ੍ਰਸ਼ਾਦ ਨਾ ਕਰਾਓ ਜਾਂ ਅਰਦਾਸ ਨਾ ਕਰੋ, ਉਹ ਰੂਟੀਨ ਨਾਲ ਚਲਦੀ ਰਹਿਣੀ ਚਾਹੀਦੀ, ਰੂਟੀਨ ਨਾਲ ਚਲਦੀ ਰਹਿਣੀ ਚਾਹੀਦੀ, ਪਰ ਉਹਨੂੰ ਕਿਸੇ ਤੁਕ ਨਾਲ ਜੋੜ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਟੁਕੜੇ ਹਿੱਸੇ ਨਾ ਕਰੋ ਕਿ ਇਹ ਆਦਿ ਹੈ, ਇਹ ਮੱਧ ਹੈ, ਇਹ ਅੰਤ ਹੈ। ਗੁਰੂ ਨੇ ਆਪਣੇ ਆਪ ਵਿੱਚ ਸਾਰਾ ਕੁਝ ਸੰਪੂਰਨ ਕੀਤਾ, ਪੂਰੇ ਕਾ ਕੀਆ, ਸਭ ਕੁਝ ਪੂਰਾ, ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਸਾਨੂੰ ਅਗਵਾਈ ਕਰਦੀ ਹੈ, ਪੂਰੇ ਕਾ ਕੀਆ, ਸਭ ਕੁਝ ਪੂਰਾ, ਘੱਟ ਵੱਧ ਕੁਛ ਨਾਹੀਂ, ਇਹਨੂੰ ਤੂੰ ਪੂਰਾ ਨਹੀਂ ਕਰ ਸਕਦਾ, ਪਰ ਤੂੰ ਤੇ ਸਮਝਣਾ ਹੈ ਵੀ ਜੇ ਜੋਤ ਨਾ ਜਗੀ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਪਾਠ ਅਧੂਰਾ ਹੋ ਗਿਆ, ਜੇ ਕੁੰਭ ਨਾ ਰੱਖਿਆ ਤਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਪਾਠ ਅਧੂਰਾ ਹੋ ਗਿਆ, ਜੇ ਨਾਲ ਜਪਜੀ ਸਾਹਿਬ ਇੱਕ ਹੋਰ ਵੱਖਰਾ ਨਾ ਰੱਖਿਆ ਤਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਪਾਠ ਕੰਪਲੀਟ ਨਹੀਂ ਹੋਇਆ। ਉਹ ਭਲਿਆ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਤੂੰ ਕਿੱਥੇ ਕਿੱਥੇ ਅਧੂਰਾ ਸਾਬਤ ਕਰਨ ਦੀ ਕੋਸ਼ਿਸ਼ ਕਰੇਗਾ। ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ
ਸਾਡੀ ਸਮਝਣ ਅਪਣਾਉਣ ਤੇ ਧਾਰਨ ਕਰਨ ਦਾ ਕਮਾਉਣ ਦਾ ਵਿਸ਼ਾ ਹੈ। ਇੱਕ ਇੱਕ ਸ਼ਬਦ ਧਰਮ ਕਰਮ ਸਮਝਾਉਂਦਾ ਹੈ, ਧਰਮ ਕਰਮ ਪੂਰੇ ਸਤਿਗੁਰ ਪਾਈ ਹੈ। ਇਸ ਲਈ ਧਰਮ ਖੰਡ ਵਿੱਚ ਪ੍ਰਵੇਸ਼ ਕਰਕੇ ਨਾਲ ਗਿਆਨ ਖੰਡ ਜੋੜ ਲਈ ਤਾਂ ਧਰਮ ਖੰਡ ਸੰਪੂਰਨ ਹੋਵੇਗਾ। ਗਿਆਨ ਨਾਲ ਸਮਝੀ ਕਿ ਮੇਰੇ ਲਈ ਡਿਸਿਪਲਿਨ ਕੀ ਹੈ, ਮੈਂ ਕਿਹੜੇ ਕਿਹੜੇ ਕਰਮ ਕਰਨੇ ਨੇ ਜਿਹੜੇ ਧਰਮ ਦੀ ਮੋਹਰ ਲੱਗ ਜਾਏ ਕਿ ਇਹ ਧਰਮ ਵਿੱਚ ਪ੍ਰਵੇਸ਼ ਨਹੀਂ। ਕਿਤੇ ਐਸਾ ਨਾ ਹੋਵੇ ਜੇ ਜਾਣ ਸੁਬਰ ਮੰਕਰ ਮੰਗ ਸਭ ਫੋਕਟ ਨਿਸ਼ਚੋ ਕਰਮ ਹੀ ਹੋ ਜਾਣ। ਗੁਰੂ ਕਹਿੰਦੇ ਨੇ ਜਦੋਂ ਮੈਂ ਗਿਆਨ ਖੰਡ ਵਿੱਚ ਕਦਮ ਰੱਖਿਆ ਕੀ ਵੇਖਿਆ, ਸੰਸਾਰ ਪੂਰੀ ਪ੍ਰਕਿਰਤੀ ਸਾਰਾ ਬ੍ਰਹਿਮੰਡ ਜਿਹੜਾ ਹੈ ਉਹ ਕਰਮ ਖੇਤਰ ਵਿੱਚ ਆਪਣੇ ਆਪਣੇ ਕਰਮ ਨਿਭਾ ਨਿਭਾ ਆ ਰਿਹਾ ਜਾ ਰਿਹਾ ਤੁਰਿਆ ਜਾ ਰਿਹਾ। ਉੱਥੇ ਹੁਣ ਗਿਣਤੀ ਕੀਤੀ ਹੈ, ਮੈਂ ਗਿਣਤੀ ਦੇ ਵਿਸਥਾਰ ਵਿੱਚ ਨਹੀਂ ਜਾਣਾ ਕਿਉਂਕਿ ਮਕਸਦ ਲੈਣਾ ਹੈ। ਉੱਥੇ ਗਿਣਤੀ ਕੀਤੀ ਕਿਤੇ ਪਾਉਣ ਪਾਣੀ ਵੈ ਸੰਤਰ, ਕਿਤੇ ਕੌਣ ਮਹੇਸ਼, ਕਿਤੇ ਬ੍ਰਹਮੇ ਘਾਟ ਘਰ, ਆਪਣਾ ਆਪਣਾ ਕੰਮ ਕਰੀ ਜਾਂਦੇ ਸਨ ਕਿਉਂਕਿ ਕਰਮ ਖੇਤਰ ਹੈ ਨਾ, ਸਾਰਾ ਬ੍ਰਹਿਮੰਡ ਇੱਕ ਕਰਮ ਖੇਤਰ ਹੈ। ਇੱਥੇ ਜਿਸਨੇ ਵੀ ਭਾਵੇਂ ਸੂਰਜ ਦੇ ਰੂਪ ਵਿੱਚ ਕਦਮ ਰੱਖਿਆ ਭਾਵੇਂ ਚੰਦਰਮਾ ਦੇ ਰੂਪ ਵਿੱਚ ਉਹਨੇ ਕੁਛ ਕਰਨਾ ਹੈ। ਹਰ ਦੇਵੀ ਦੇਵਤੇ ਨੇ, ਹਰ ਅਵਤਾਰ ਨੇ, ਹਰ ਪੈਗੰਬ, ਕਿਉਂਕਿ ਕਿਸੇ ਦੇ ਹੁਕਮ ਵਿੱਚ ਆਇਆ ਨਾ। ਕਹਿਣ ਲੱਗੇ ਕਿ ਤੇ ਬਰਮੇ ਘੜਤ ਘੜੀਏ ਰੂਪ ਰੰਗ ਕੇ ਵੇਸ, ਇੱਕ ਨਹੀਂ ਕਰੋੜਾਂ ਬ੍ਰਹਮਾ ਲੱਗੇ ਹੋਏ ਨੇ ਮੇਰੇ ਮਾਲਕ ਦੇ ਹੁਕਮ ਵਿੱਚ ਸੰਸਾਰ ਪ੍ਰਕਿਰਤੀ ਦੀ ਘੜਤ ਘੜਦੀਆਂ ਘੜਦੀਆਂ। ਸ੍ਰੀ ਗੁਰੂ ਨੇ ਬਾਣੀ ਵਿੱਚ ਆਖਿਆ ਕੋਟ ਮਿਸ਼ਨ ਕੀ ਨੇ ਅਵਤਾਰ, ਕੋਟ ਬ੍ਰਹਿਮੰਡ ਜਾ ਕੇ ਧਰਮਸਾਰ, ਕੋਟ ਮਹੇਸ਼ ਉਪਾਏ ਸਮਾਏ, ਕੋਟ ਬ੍ਰਹਮੇ ਜਗ ਸਾਜਨ ਲਾਏ। ਇਹ ਸਾਰਾ ਲਿਖ ਕੇ ਕਹਿਣ ਲੱਗੇ ਮਤ ਕਿਤੇ ਸਮਝ ਲਏ ਉਹੀ ਸਾਡੇ ਗੋਬਿੰਦ ਨੇ, ਬਿਲਕੁਲ ਨਹੀਂ। ਉਹ ਤਾਂ ਉਹ ਹੈ ਜਿਹਨੇ ਇਹਨਾਂ ਨੂੰ ਸਾਜਨ ਲਾਇਆ ਹੋਇਆ, ਕੋਟ ਬ੍ਰਹਮੇ ਜਗ ਸਾਜਨ ਲਾਏ, ਐਸੋ ਧਨੀ ਗੋਬਿੰਦ ਹਮਾਰਾ ਬਰ ਨਾ ਸਾਕੋ। ਉਹ ਮੇਰਾ ਧਨੀ ਗੋਬਿੰਦ ਜਿਹੜਾ ਉਹਨੇ ਤਾਂ ਇਹਨਾਂ ਸਾਰਿਆਂ ਨੂੰ ਆਪਣਾ ਆਪਣੇ ਧਰਮ ਵਿੱਚ ਲਾਇਆ ਹੋਇਆ, ਇੱਕ ਹੁਕਮ ਕਰਕੇ ਡਿਸਿਪਲਿਨ ਵਿੱਚ ਆਪਣੇ ਹੁਕਮ ਵਿੱਚ ਪੈ ਵਿੱਚ ਇਹਨਾਂ ਨੂੰ ਲਾਇਆ ਹੋਇਆ। ਕਹਿਣ ਲੱਗੇ ਇਸ ਲਈ ਮੈਂ ਆਖਣਾ ਕੇਤੇ ਬ੍ਰਹਮੇ ਘੜਤ ਘੜੀਏ ਰੂਪ ਰੰਗ ਕੇ ਵੇਸ, ਕੇਤੀਆਂ ਕਰਮ ਭੂਮੀ ਮੇਰ ਕੇਤੇ ਪਹਾੜ, ਕੇਤੇ ਧੂਪ ਦੇਸ, ਕੇਤੇ ਇੰਦ ਚੰਦ ਸੂਰ ਕੇਤੇ, ਕੇਤੇ ਮੰਡਲ ਦੇਸ, ਕੇਤੇ ਸਿੱਧ ਬੁੱਧ ਨਾਥ ਕੇ। ਹਰ ਕੋਈ ਜਿਸ ਕਿਸਮ ਦਾ ਉਹਨੇ ਫੈਸਲਾ ਡਿਸਿਪਲਨ ਧਾਰਨ ਕੀਤਾ ਉਹਦੇ ਵਿੱਚ ਤੁਰਿਆ ਜਾਂਦਾ। ਕੇਤੇ ਦੇਵਦਾਂ ਨੂੰ ਮੁੰਨ ਕੇਤੇ, ਕੇਤੇ ਰਤਨ ਸਮੁੰਦਰ, ਰਤਨਾਂ ਨਾਲ ਭਰੇ ਹੋਏ ਸਮੁੰਦਰ ਨੇ, ਕੇਤੀਆਂ ਖਾਣੀ ਅੰਦਰ ਜੇਰ ਸਿਹਤ ਉਤਪੁੱਜ, ਇਹ ਸਾਰੀਆਂ ਖਾਣੀ ਨੇ। ਉਹ ਆਪਣੇ ਆਪਣੇ ਜਿਹੜੀ ਜਿਹੜੀ ਡਿਊਟੀ ਹੈ ਜਿਸ ਜਿਸ ਢੰਗ ਦੀ ਉਹ ਆਪਣਾ ਆਪਣਾ ਕਰਮ ਕਰੀ ਜਾਂਦੀਆਂ ਨੇ, ਇਹ ਸਾਰੀ ਕਰਮ ਖੇਤਰ ਹੈ, ਇਹ ਕਰਮ ਦੀ ਦੁਨੀਆ ਹੈ, ਕਰਮ ਦਾ ਬ੍ਰਹਿਮੰਡ ਹੈ। ਕੇਤੀਆਂ ਸੁਰਤੀ ਧਿਆਨ ਜੋੜਨ ਵਾਲੇ ਸੇਵਕ, ਕੇਤੇ ਹੁਕਮ ਵਿੱਚ ਰਹਿ ਕੇ ਸੇਵਾ ਕਰਨ ਵਾਲੇ। ਕਹਿਣ ਲੱਗੇ ਜਦੋਂ ਬ੍ਰਹਿਮੰਡ ਦੇ ਹਰ ਹਿੱਸੇ ਨੂੰ ਵੇਖਣਾ ਤੇ ਮੈਂ ਹੈਰਾਨ ਹੋ ਜਾਂਦਾ, ਹੇ ਕਰਨਹਾਰ ਪਰਮਾਤਮਾ ਜਿਹਨੇ ਤੂੰ ਇਹ ਸਾਰਾ ਸਿਰਜਿਆ ਤੇ ਸਭ ਨੂੰ ਆਪਣੇ ਹੁਕਮ ਵਿੱਚ ਪਿਆ ਚਲਾਉਣਾ, ਹੁਕਮ ਵਿੱਚ ਰੱਖਿਆ ਹੋਇਆ ਜੀ, ਮੈਂ ਤਾਂ ਤੇਰੀ ਇਸ ਕਿਰਤ ਦਾ ਹੀ ਅੰਤ ਨਹੀਂ ਪਾ ਸਕਦਾ ਤੇ ਕਰਤੇ ਦਾ ਅੰਤ ਕਿੱਥੋਂ ਪਾਵਾਂਗਾ, ਕਿਰਤ ਦਾ ਅੰਤ ਹੀ ਨਹੀਂ ਪਾ ਸਕਦਾ, ਕਰਤੇ ਦਾ ਅੰਤ ਕਿੱਥੋਂ ਪਾਵਾਂਗਾ। ਇਸ ਲਈ ਮੈਨੂੰ ਜ਼ਰੂਰਤ ਹੈ ਧਰਮ ਤੇ ਗਿਆਨ ਦੀ, ਤਾਂ ਕਿ ਗਿਆਨ ਨਾਲ ਪਹਿਲਾਂ ਮੈਂ ਕੁਦਰਤ ਨੂੰ ਪਛਾਣਾਂ ਅਤੇ ਕੁਦਰਤ ਵਿੱਚੋਂ ਕਾਦਰ ਨੂੰ ਪਛਾਣਾਂ। ਲਓ ਆਹ ਦੋ ਚੀਜ਼ਾਂ ਦਾ ਆਪਸੀ ਸੰਬੰਧ ਹੈ, ਜਿਹਨੇ ਕੁਦਰਤ ਨੂੰ ਨਹੀਂ ਪਛਾਣਿਆ ਉਹਨੇ ਕਾਦਰਤ ਨੂੰ ਕਾਦਰ ਨੂੰ ਵੀ ਨਹੀਂ ਪਛਾਣਿਆ। ਪਿਛਲੇ ਦਿਨਾਂ ਵਿੱਚ ਤੁੱਕ ਆਈ ਸੀ, ਬਾਬਾ ਕਬੀਰ ਜਦੋਂ ਕੁਦਰਤ ਦੇ ਰਾਹੀਂ ਕਾਦਰ ਨੂੰ ਵੇਖਦਾ ਹੈ ਨਾ ਉਦੋਂ ਹੀ ਆਖਦਾ ਹੈ ਦੁਨੀਆਂ ਦੇ ਲੋਕ ਉਹ ਇਹ ਜੋ ਦੀ ਸੈਂਬਰ ਤਾਰੇ ਕਿਹਨੂੰ ਇਹ ਚੀਤੇ ਚੀਤਨ ਹਾਰੇ। ਕਹਿੰਦਾ ਮੈਂ ਜਦੋਂ ਤਾਰਿਆਂ ਨੂੰ ਵੇਖਿਆ ਤਾਂ ਮੇਰੇ ਮਨ ਵਿੱਚ ਇੱਕ ਸਵਾਲ ਪੈਦਾ ਹੋਇਆ ਕਿ ਇਹਨਾਂ ਨੂੰ ਬਣਾਉਣ ਵਾਲਾ ਕੌਣ ਹੈ, ਓਏ ਜੋ ਦੀ ਸੈ ਅੰਬਰ ਤਾਰੇ ਕਿਹਨੋ ਇਹ ਚੀਤੇ ਚੀਤਨ ਹਾਰੇ। ਕਹੋ ਰੇ ਪੰਡਿਤ, ਆਪਣੇ ਆਪ ਨੂੰ ਵਿਦਵਾਨ ਅਖਵਾਉਣ ਵਾਲੇ ਆ, ਪੜਚੋਲ ਕਰਨ ਵਾਲੇ ਆ, ਮੈਨੂੰ ਦੱਸੇਗਾ ਇਹ ਆਸਮਾਨ ਕਿਹਦੇ ਸਹਾਰੇ ਖੜਾ। ਬਸ ਇੱਥੋਂ
एक दरवाजा निकलेगा जिहड़ा करते तक पहुँचा देगा, किरत विचों करते तक पहुँचने। कहन लगे मैं ज्ञान दे खंड विच प्रवेश कीते हां, सारी कुदरत दी पड़चोल कीती, सारी कुदरत दी पड़चोल कीती, ते मैं आखिया ये सारी कर्म खंड दी कुदरत जिहड़ी है वह तेरे हुक्म विच कुछ ना कुछ कर रही है, ते तू कराने वाला जिहड़ा है वह उस सारी कुदरत नूं अपनी खेड नूं विच बैठा देख रहे हैं, विच बैठा देख रहे हैं। इसलिए मैं इन्हां सारे खंडां नूं संसार नाल सांझा करना ते उत्थों तक पहुँचाना चाहना, इस कर्म धर्म खंड विच्चों लंघा के, इस ज्ञान खंड विच्चों लंघा के, इस शर्म खंड ते कर्म खंड विच्चों लंघा के मैं तैनू उत्थे पहुँचाना चाहना हे मनुख जिथे सच खंड है। इहदा नां जपी साहिब। जदों असीं सच खंड तक पहुँचांगे तो गुरु कहिंदे ने अजे ज्ञान की दुनिया में जाके पड़चोल की दुनिया में जिथे करमी करमी विचार होना है उत्थे मैं ब्रह्मांड दे कीते वे ब्रह्मांड विच अपनी अपनी थावें कीते जा रहे सारे कर्मां नूं अपनियां इन्हां अखां नाल देखिया ते जदों देखिया ज्ञान खंड दुनिया में जाके उदों मैनूं दिसिया सारा ब्रह्मांड सारी किरत उस करते की कुदरत कुछ कर रही है। मैं तैनूं समझाना चाहना तू भी कुछ कर रहा है पर ज्ञान खंड दे नाल कर, तैनू पता होवे जिवें पशु अपने धर्म नू पाल रहा तिवें हे मनुख तैनू भी कोई कर्म मिलिया। तू क्यों नहीं सोचता कि तू क्यों आया, तू क्यों नहीं इस गल की पड़चोल करता कि कवन काज सिरजे जग भीतर जन्म कवन फल पाया। ये तेरे ते भी सवाल है, ये सवाल पशु ते करन दी लोड़ नहीं, ये पंछियों ते करन दी लोड़ नहीं, ये केवल मनुख ते ही कीता जांदा है। दस तेरे कोलों पुछना चाहना, गुरु कहिंदे ने कवन काज सिरजे जग भीतर, तैनू किस लई संसार ते भेजिया गया है। ये जिहड़ा जन्म जिंदे लई वाजे वजे ने, जिंदे लई गीत गाए गए ने, जिंदे लई वधाइयां दित्तियां गईयां ने, जिंदे लई मिठाइयां मंडियां गईयां ने, आखिर इहदा मकसद की है तू कदी सोचिया है? मैं इस नूं समझना ही ज्ञान है। गुरु कहिंदे ने मैं तैनू ज्ञान खंड विच इस लई लैके गया ताकि तू ये गल समझ सके कि कवन काज सिरजे जग भीतर जन्म कवन फल पाया। जिस दिन तू ये गल अपने आप ते लागू करके समझ गयो उस दिन धर्म खंड ते ज्ञान खंड इकट्ठा हो जाएगा। गुरु कहिंदे ने धर्म खंड का एहो धर्म, धर्म खंड का एहो धर्म, ज्ञान खंड का आखो कर्म। ज्ञान खंड का आखो कर्म, धर्म खंड का एहो धर्म, धर्म खंड का एहो धर्म, धर्म खंड का एहो धर्म। धर्म ज्ञान नाल जोड़ के रखना है। धर्म है जीवन दा सिस्टम, ते ओ सिस्टम है ज्ञान विच, ते ज्ञान कौन है? ज्ञान गुरु आत्म उपदेशो। जदों साडा सारा डिसिप्लिन जीवन दा सिस्टम ज्ञान गुरु नाल जुड़ जाएगा उस दिन साडा धर्म खंड ते ज्ञान खंड एकत्र हो जाएगा। इन्हां शब्दां नाल खिमा दा जाचक हाँ, फतेह बुलाओ, वाहिगुरु जी का खालसा वाहिगुरु।